PC24 RETV ਦੇ ਅੱਜ ਦੇ ਪ੍ਰੋਗਰਾਮ 'ਚ ਤੁਹਾਡਾ ਬਹੁਤ ਸਵਾਗਤ ਹੈ ਜੀ। ਹਿੰਦੁਸਤਾਨ ਦੇ ਵਿੱਚ ਰਿਪਬਲਿਕ ਡੇ ਮਨਾਇਆ ਜਾ ਰਿਹਾ 74ਵਾਂ ਰਿਪਬਲਿਕ ਡੇ ਹੈ ਜੀ। ਅੱਜ ਦੇ ਦਿਨ ਹਿੰਦੁਸਤਾਨ ਦਾ ਕੰਸਟੀਟਿਊਸ਼ਨ ਲਾਗੂ ਹੋਇਆ ਸੀਗਾ ਜੀ। ਬੜੀਆਂ ਸ਼ਖਸੀਅਤਾਂ ਨੇ ਇਹਦੇ ਯੋਗਦਾਨ ਦਿੱਤਾ, ਖਾਸ ਕਰਕੇ ਸ਼੍ਰੀ ਭੀਮ ਰਾਓ ਅੰਬੇਦਕਰ ਜੀ ਨੇ, ਜਿਨ੍ਹਾਂ ਨੇ ਆਪਣੀ ਨੌਲੇਜ ਦੇ ਨਾਲ ਇਹ ਸਾਰਾ ਕੰਸਟੀਟਿਊਸ਼ਨ ਜਿਹੜਾ ਤਿਆਰ ਕੀਤਾ। ਤੇ ਬਾਕੀ ਕਮੇਟੀ ਦੇ ਮੈਂਬਰਾਂ ਬਾਰੇ ਮੈਨੂੰ ਕੋਈ ਏਡੀ ਜਾਣਕਾਰੀ ਨਹੀਂ ਗੀ, ਪਰ ਬਾਬਾ ਸਾਹਿਬ ਅੰਬੇਦਕਰ ਜੀ ਦਾ ਨਾਮ ਤੇ ਹਮੇਸ਼ਾ ਇਹਦੇ ਵਿੱਚ ਮੁੱਖ ਤੌਰ 'ਤੇ ਲਿਆ ਜਾਂਦਾ। ਸਾਰੇ ਇੰਡੀਅਨਸ ਨੂੰ, ਸਾਡੇ ਭੈਣਾਂ ਭਰਾਵਾਂ ਨੂੰ ਜਿੱਥੇ ਵੀ ਵਰਲਡ 'ਚ ਰਹਿ ਰਹੇ ਆ ਜੀ, 26 ਜਨਵਰੀ ਗਣਤੰਤਰ ਦਿਵਸ ਦੀ ਲੱਖ ਮੁਬਾਰਕਬਾਦ ਹੋਵੇ। ਉਸ ਤੋਂ ਬਾਅਦ ਅਸੀਂ ਉਹਨਾਂ ਸਾਰੇ ਭੈਣਾਂ ਭਰਾਵਾਂ ਨੂੰ ਆਪਣੀਆਂ ਚੰਗੀਆਂ ਦੁਆਵਾਂ, ਸ਼ੁਭ ਇੱਛਾਵਾਂ ਭੇਜਣੀਆਂ ਚਾਹਾਂਗੇ ਜਿਨ੍ਹਾਂ ਦੇ ਅੱਜ ਜਨਮ ਦਿਨ ਨੇ ਜੀ, ਜਿਹੜੇ ਅੱਜ ਆਪਣੀ ਐਨੀਵਰਸਰੀ ਮਨਾ ਰਹੇ ਹੈ, ਜਿਨ੍ਹਾਂ ਦੇ ਘਰ 'ਚ ਨਵਜਨਮੇ ਸ਼ਿਸ਼ੂ ਦੀਆਂ ਕਿਲਕਾਰੀਆਂ ਗੂੰਜ ਰਹੀਆਂ ਜੀ, ਤੇ ਜਿਨ੍ਹਾਂ ਨੇ ਆਪੋ ਆਪਣੇ ਮਕਾਨਾਂ ਦੀ ਕਲੋਜ਼ਿੰਗ ਕਰਾ ਲਈ ਹੈ, ਮੂਵ ਕਰ ਗਏ ਆਪਣੇ ਮਕਾਨਾਂ ਦੇ ਵਿੱਚ, ਸੁਪਨੇ ਉਹਨਾਂ ਨੇ ਸਾਕਾਰ ਕਰ ਲਏ ਹੈ। ਤੇ ਉਹਨਾਂ ਨੂੰ ਵੀ ਜਿਨ੍ਹਾਂ ਨੇ ਆਪਣੇ ਪਰਿਵਾਰ ਦੀ ਮਹੱਤਤਾ ਸਮਝਦੇ ਹੋਏ, ਆਪਣੀ ਸੋਸ਼ਲ ਰਿਸਪੌਂਸਿਬਿਲਿਟੀ ਨੂੰ ਜਾਣਦੇ ਹੋਏ, ਆਪਣੇ ਪਰਿਵਾਰ ਦੇ ਜੀਆਂ ਵਾਸਤੇ ਆਪਣੀ ਇਨਕਮ ਸੁਰੱਖਿਅਤ ਕੀਤੀ ਹੈ ਜੀ, ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ। ਉਹਨਾਂ ਸਾਰਿਆਂ ਨੂੰ PC24 ਤੇ PC24 ਦੀ ਸਾਰੀ ਟੀਮ, ਜਿਹਦੇ ਵਿੱਚ ਕਿ ਸਾਡੇ ਕਿੰਨੇ ਹੀ ਸਪੋਂਸਰਸ ਆ ਜਾਂਦੇ ਹੈ, ਕਿੰਨੇ ਹੀ ਸਾਡੇ ਆਪਣੇ ਜਿਹੜੇ ਐਡਮਿਨ ਸਟਾਫ ਸਾਡਾ ਆ ਜਾਂਦਾ, ਉਹਨਾਂ ਸਾਰਿਆਂ ਵੱਲੋਂ ਅਸੀਂ ਲੱਖ ਮੁਬਾਰਕਬਾਦ ਦੇਣੀ ਚਾਹਾਂਗੇ। ਅੱਜ ਸਾਡੇ ਨਾਲ ਜੁੜਨਗੇ ਜੀ ਹਿੰਦੁਸਤਾਨ ਤੋਂ ਸ਼੍ਰੀ ਸੁਨੀਲ ਵਤਸ ਜੀ, ਇੱਕ ਬੜੀ ਉੱਘੀ ਸ਼ਖਸੀਅਤ ਨੇ ਜੀ, ਬਹੁਤ ਜ਼ਿਆਦਾ ਉਹਨਾਂ ਨੇ ਮਾਰ ਕੇ ਮਾਰੇ ਹੈ। ਉਹ ਕਿੰਨੀਆਂ ਹੀ ਕਮੇਟੀਆਂ ਦੇ ਤਾਂ ਮੈਂਬਰਸ ਨੇ, ਤੇ ਉਹ ਸਾਰੀਆਂ ਜਿਹੜੀਆਂ ਜਾਣਕਾਰੀਆਂ ਸਾਡੇ ਸਾਹਮਣੇ ਲੈ ਕੇ ਆ ਰਹੇ ਹੈ। ਨੌਨ ਰੈਜ਼ੀਡੈਂਟ ਇੰਡੀਅਨਸ ਤੇ ਇੱਕ FEMA ਐਕਟ ਜਿਹੜਾ ਹੈਗਾ, ਉਹਦੇ ਬਾਰੇ ਉਹਨਾਂ ਨੂੰ ਮਹਾਰਤ ਹਾਸਲ ਆ। ਅਸੀਂ ਉਹਨਾਂ ਦੇ ਨਾਲ ਅੱਜ ਆਪਣਾ ਪ੍ਰੋਗਰਾਮ ਕਰਨ ਜਾ ਰਹੇ ਹਾਂ। ਕੱਲ੍ਹ ਅਸੀਂ ਕੁਛ ਐਨਰਜੀ ਐਫੀਸ਼ੀਐਂਸੀ ਬਾਰੇ ਗੱਲ ਕੀਤੀ ਸੀਗੀ ਕਿ ਕਿੱਦਾਂ ਤੁਸੀਂ ਆਪਣੇ ਮਕਾਨਾਂ ਨੂੰ ਐਨਰਜੀ ਐਫੀਸ਼ੀਐਂਟ ਬਣਾ ਕੇ ਆਪਣੇ ਕੀਮਤੀ ਡਾਲਰ ਜਿਹੜੇ ਹੈ ਉਹ ਬਚਾ ਸਕਦੇ ਹੋ। ਤੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਐਪੀਸੋਡ ਪਸੰਦ ਆਇਆ। ਸਾਨੂੰ 1-2 ਟੈਕਸਟ ਮੈਸੇਜ ਬਾਅਦ ਦੇ ਵਿੱਚ ਆਏ ਆ, ਜਿਨ੍ਹਾਂ ਨੇ ਸਾਨੂੰ ਕਿਹਾ ਕਿ ਜੀ ਇਹ ਬਹੁਤ ਚੰਗਾ ਤੁਸੀਂ ਸਾਨੂੰ ਦੱਸਿਆ। ਜਦੋਂ ਹੁਣ ਸਾਡੇ ਹਾਲਾਤ ਸੁਧਰਨਗੇ ਤੇ ਅਸੀਂ ਜ਼ਰੂਰ ਇਹ ਚੀਜ਼ਾਂ ਬਾਰੇ ਸੋਚ ਵਿਚਾਰ ਕਰਾਂਗੇ। ਸੋ ਸਾਡਾ ਪ੍ਰੋਗਰਾਮ ਇੱਦਾਂ ਹੀ ਚੱਲਦਾ ਰਹਿਣਾ ਜੀ, ਜਾਇਓ ਨਾ। ਤੇ ਅਸੀਂ ਹੁਣੇ ਤੁਹਾਡੇ ਰੂਬਰੂ ਜਿਹੜੇ ਸਾਡੇ ਵਕੀਲ ਸਾਹਿਬ ਨੇ, ਉਹਨਾਂ ਨੂੰ ਤੁਹਾਡੇ ਅੱਗੇ ਪੇਸ਼ ਕਰਨ ਲੱਗੇ ਹਾਂ। ਆਓ ਸੁਨੀਲ ਸਾਹਿਬ ਜੀ ਨਾਲ ਗੱਲ ਕਰੀਏ। ਜਲੰਧਰ ਸਿਟੀ ਤੋਂ ਨੇ ਜੀ, ਤੇ ਸਾਡੇ ਨਾਲ ਹਾਜ਼ਰ ਨੇ। ਜਨਾਬ ਸਤਿ ਸ੍ਰੀ ਅਕਾਲ ਜੀ। ਮੈਨੂੰ ਮਾਫ ਕਰਨਾ, ਤੁਹਾਡਾ ਮੈਂ ਨਾਮ ਟਾਈਟਲ ਚੇਂਜ ਕਰਨਾ ਭੁੱਲ ਗਿਆ, ਮੈਨੂੰ 1 ਸਕਿੰਟ ਦਿਓ, ਮੈਂ ਹੁਣੇ ਚੇਂਜ ਕਰਕੇ ਆਇਆ। Are you looking for a reliable legal office that can handle your closing in the most effective manner? If yes, please get in touch with Rakesh Joshi at 4 ਜੀ WhatsApp। ਬਹੁਤ ਸਵਾਗਤ ਹੈ ਤੁਹਾਡਾ PC24 RETV 'ਚ। ਰਾਤ ਦੇ 6:30 ਤੁਹਾਡੇ ਵਜੇ ਆ, ਤੁਸੀਂ ਇੰਨੀ ਲੇਟ ਸਾਡੇ ਵਾਸਤੇ ਜਾਗਦੇ ਹੋ, ਬਹੁਤ ਸ਼ੁਕਰੀਆ ਜਨਾਬ। ਸੁਨੀਲ ਜੀ, ਮੇਰੀ ਆਵਾਜ਼ ਤੁਹਾਡੇ ਕੋਲ ਪਹੁੰਚ ਰਹੀ ਹੈ ਜੀ? ਹਾਂ, ਤੁਹਾਡੀ ਆ ਰਹੀ, ਮੇਰੀ ਆਵਾਜ਼ ਆ ਰਹੀ ਜੀ? ਹਾਂਜੀ, ਹੁਣ ਆ ਰਹੀ ਹੈ ਜੀ, ਬਿਲਕੁਲ ਸਹੀ ਆ ਰਹੀ। ਮੇਰੀ ਆਵਾਜ਼ ਆ ਰਹੀ ਤੁਹਾਡੇ ਕੋਲ? ਆ ਰਹੀ ਹੈ ਜੀ, ਬਿਲਕੁਲ ਆ ਰਹੀ ਹੈ। ਥੈਂਕ ਯੂ। ਅੱਜ ਤੁਸੀਂ ਕਹਿ ਰਹੇ ਸੀ ਕਿ ਆਪਾਂ NRIs ਦੇ ਸੰਬੰਧ 'ਚ ਕੋਈ ਗੱਲਬਾਤ ਕਰਨੀ ਚਾਹਾਂਗੇ। ਆਪਣੇ ਦਰਸ਼ਕਾਂ ਨਾਲ, ਵਿਊਅਰਸ ਦੇ ਨਾਲ ਰੂਬਰੂ ਕਰਾਉਣ ਦੇ ਲਈ ਅਸੀਂ ਹਰ ਵਧੇ ਔਰ ਉਸ ਨੌਲੇਜ ਨੂੰ ਗ੍ਰਹਿਣ ਕਰਦੇ ਹੋਏ ਆਪਣੇ ਇਨਕਮ ਟੈਕਸ, ਆਪਣੇ ਨੌਨ ਰੈਜ਼ੀਡੈਂਟ ਸਟੇਟਸ ਦਾ ਖਿਆਲ ਰੱਖਣ ਤੇ ਉਸ ਜਿਸ ਤਰ੍ਹਾਂ ਅੱਜ ਅਸੀਂ ਡਿਸਕਸ ਕਰਾਂਗੇ ਨੌਨ ਰੈਜ਼ੀਡੈਂਟ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੂ ਇਜ਼ ਨੌਨ ਰੈਜ਼ੀਡੈਂਟ। ਨੌਨ ਰੈਜ਼ੀਡੈਂਟ ਹੈ ਕੀ ਹੈ, ਡੈਫੀਨੇਸ਼ਨ ਕੀ ਆ, ਉਹਨੂੰ ਅੱਜ ਡਿਸਕਸ ਕਰਾਂਗੇ। ਇੱਕ ਆਪਾਂ ਅੱਜ OCI ਨੂੰ ਡਿਸਕਸ ਕਰਾਂਗੇ, ਇੱਕ ਅੱਜ ਆਪਾਂ PIO ਨੂੰ ਕਰਾਂਗੇ। ਠੀਕ ਹੈ ਜੀ।
ਜੀ OCI ਪਹਿਲਾਂ ਹੋ ਤਾਂ ਗਿਆ ਜੀ, ਰੈਜ਼ੀਡੈਂਸ਼ੀਅਲ ਸਟੇਟਸ ਦੇਖਣ ਤੋਂ, ਹਾਂਜੀ, OCI ਹੋ ਗਿਆ, NRI ਹੋ ਗਿਆ ਜੀ, PIO, PIO। ਇਹ ਟਰਮਾਂ ਬੜੀਆਂ ਨਾ PIO ਪਰਸਨ ਓਵਰਲੈਪਿੰਗ ਆਫ ਜਿਹੀਆਂ ਨੇ, ਇੰਡੀਅਨ ਬੜੀ origin। ਚੰਗੀ ਗੱਲ ਹੈ ਤੁਸੀਂ ਡਿਸਕਸ ਕਰਨ ਲੱਗੇ ਹੋ ਸਾਡੇ ਨਾਲ। ਹਾਂਜੀ ਹਾਂਜੀ, ਇਹ ਰੈਜ਼ੀਡੈਂਸ਼ੀਅਲ ਸਟੇਟਸ ਜਿਹੜਾ ਹੈਗਾ ਆ, ਦਿਸ ਇਜ਼ ਆਫ ਟੂ ਟਾਈਪਸ, ਪਰਸਨ ਰੈਜ਼ੀਡੈਂਟ ਇਨ ਇੰਡੀਆ, ਰੈਜ਼ੀਡੈਂਟ ਆਊਟਸਾਈਡ ਇੰਡੀਆ। ਹੁਣ ਹੂੰ, ਪਰਸਨ ਰੈਜ਼ੀਡੈਂਟ ਇਨ ਇੰਡੀਆ, ਨੌਨ ਰੈਜ਼ੀਡੈਂਟ ਕੌਣ ਹੁੰਦਾ ਆ? ਨੌਨ ਰੈਜ਼ੀਡੈਂਟ ਉਹ ਹੁੰਦਾ ਆ ਹੂ ਇਜ਼ ਨਾਟ ਰੈਜ਼ੀਡੈਂਟ ਇਨ ਇੰਡੀਆ। ਇਸ ਕਰਕੇ ਫਸਟ ਆਫ ਆਲ ਵੀ ਹੈਵ ਟੂ ਡਿਫਾਈਨ ਐਂਡ ਐਕਸਪਲੇਨ who is resident. If a person is not resident, then he is becomes automatically, by default he becomes non-resident. ਜੀ ਹੁਣ ਸਾਡੇ ਹਿੰਦੁਸਤਾਨ ਦੇ ਵਿੱਚ ਇੱਕ ਇਨਕਮ ਟੈਕਸ ਐਕਟ ਦੇ ਅੰਡਰ ਆਉਂਦਾ ਹੈ ਵੀ ਨਾਨ ਰੈਜ਼ੀਡੈਂਟ ਕੌਣ ਹੁੰਦਾ ਆ, ਇੱਕ ਆਉਂਦਾ ਆ ਸਾਡਾ ਫੋਰਨ ਐਕਸਚੇਂਜ ਮੈਨੇਜਮੈਂਟ ਐਕਟ 1999, ਉਹਦੇ ਅੰਡਰ ਆਉਂਦਾ ਆ ਵੀ ਹੂ ਇਜ਼ ਨਾਨ ਰੈਜ਼ੀਡੈਂਟ। ਹੁਣ ਨਾਨ ਰੈਜ਼ੀਡੈਂਟ ਫੈਮਾ ਦੇ ਅੰਡਰ ਜਿਹੜਾ ਆਉਂਦਾ ਉਹ ਕੌਣ ਬੰਦਾ ਆਉਂਦਾ ਆ ਕਿ ਇਹ ਅਸੀਂ ਉਹਦੇ ਵਿੱਚ ਇਹ ਦੇਖਣਾ ਪਹਿਲਾਂ ਵੀ ਰੈਜ਼ੀਡੈਂਟ ਕੌਣ ਆ। ਰੈਜ਼ੀਡੈਂਟ ਸਨ who has been in India continuous for a period of more than 182 days during the immediately preceding year। ਉਹ ਪਿਛਲੇ ਸਾਲ, ਜਿਸ ਸਾਲ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਤੋਂ ਪਿਛਲੇ ਸਾਲ ਉਹ 182 ਦਿਨਾਂ ਤੋਂ ਜ਼ਿਆਦਾ ਟਾਈਮ ਦੇ ਲਈ ਇੰਡੀਆ ਦੇ ਵਿੱਚ ਰਿਹਾ ਹੋਵੇ। ਅੱਛਾ, ਇਹ ਇਨਕਮ ਟੈਕਸ ਐਕਟ ਦੇ ਵਿੱਚ ਤੇ ਫੇਮਾ ਦੇ ਵਿੱਚ ਇਹਦੇ ਵਿੱਚ ਥੋੜਾ ਜਿਹਾ ਕਨਫਿਊਜ਼ਨ ਆ। ਉਹਦੇ ਚ ਇਨਕਮ ਟੈਕਸ ਐਕਟ ਦੇ ਅੰਡਰ ਆ 182 ਡੇਜ਼, ਔਰ ਫੇਮਾ ਦੇ ਵਿੱਚ ਆ ਮੋਰ ਦੈਨ 182 ਡੇਜ਼। ਇਟ ਮੇਕਸ ਅ ਲੋਟ ਆਫ ਡਿਫਰੈਂਸ, ਜਿਹੜਾ ਕਿ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਈ ਵਾਰੀ। ਉਹਦੇ ਨਾਲ ਫਿਰ ਟੈਕਸ ਦਾ ਉਹਨਾਂ ਨੂੰ ਜੋ ਬੈਨੀਫਿਟ ਮਿਲਣਾ ਹੁੰਦਾ ਆ ਨਾਨ ਰੈਜ਼ੀਡੈਂਟ ਨਹੀਂ ਬਣਨ ਕਾਰਨ, ਇੱਕ ਦਿਨ ਵੀ ਤੁਸੀਂ ਇੰਡੀਆ 'ਚ 182 ਦਿਨ ਵੀ ਰਹਿ ਗਏ ਤੁਸੀਂ, ਤੁਹਾਨੂੰ ਉਹ ਬੈਨੀਫਿਟ ਨਹੀਂ ਨਾਨ ਰੈਜ਼ੀਡੈਂਟ ਦਾ ਮਿਲਣਾ। ਤੁਹਾਨੂੰ 182 ਦਿਨ ਕ੍ਰਾਸ ਕਰਨੇ ਪੈਣੇ ਆ, ਜਦਕਿ ਇਨਕਮ ਟੈਕਸ ਦੇ ਵਿੱਚ 182 ਦਿਨ ਸਫੀਸ਼ੀਐਂਟ ਹੈ। ਅੱਛਾ, ਸੈਕਿੰਡ ਅੱਛਾ ਜੀ, ਹੈਗਾ ਆ ਕਿ ਇਹ ਪਰਸਨ ਹੂ ਹੈਜ਼ ਗੋਨ ਟੂ ਅਬਰੋਡ, ਫੋਰਨ ਗਿਆ ਹੈਗਾ ਆ, ਹੂੰ, ਉਹ ਫੋਰਨ ਗਿਆ ਹੈਗਾ ਆ। ਜਿਹੜਾ ਕਿ ਬੰਦਾ ਜਿਹੜਾ ਫੋਰਨ ਗਿਆ ਆ, ਉਹਦਾ ਬੰਦੇ ਦਾ ਬਾਹਰ ਸਟੇ ਕਰਦਾ ਹੈ, ਬਾਹਰ ਰਿਜ਼ਾਈਡ ਕਰਦਾ ਹੈ, ਬਾਹਰ ਇੰਪਲੋਇਮੈਂਟ ਲੈਂਦਾ ਹੈ, ਉਹਦਾ ਪਤਾ ਨਹੀਂ ਵੀ ਉਹਨੇ ਵਾਪਸ ਕਦ ਆਉਣਾ ਹੈ। ਇਹ ਬੰਦਾ ਜਿਹੜਾ ਹੈਗਾ ਆ ਇਹ ਨਾਨ ਰੈਜ਼ੀਡੈਂਟ ਹੋਏਗਾ। ਅੱਛਾ, ਅੱਛਾ ਜੇ ਜੀ, ਬੰਦਾ ਕੋਈ ਇੰਪਲੋਇਮੈਂਟ ਲੈ ਲੈਂਦਾ ਆ ਜਾਂ ਉੱਥੇ ਵੋਕੇਸ਼ਨ ਆਪਣਾ ਇਨਵੋਲਵ ਕਰਦਾ, ਇੰਗੇਜ ਕਰਦਾ ਜਾਂ ਬਿਜ਼ਨਸ ਕਰਦਾ ਆ, ਉਹਨੂੰ ਇਹ ਨਹੀਂ ਪਤਾ ਮੈਂ ਵਾਪਸ ਕਦ ਆਉਣਾ ਹੈ, ਉਹ ਫਿਰ ਨਾਨ ਰੈਜ਼ੀਡੈਂਟ ਹੋ ਜਾਂਦਾ ਆ। ਨੰਬਰ 3, ਕੋਈ ਐਸਾ ਬੰਦਾ ਜਿਹਨੂੰ ਇਹ ਨਹੀਂ ਪਤਾ ਸ਼ੋਰਟੀ ਮੈਂ ਕਦੋਂ ਵਾਪਸ ਆਉਣਾ ਹੈ, ਹੀ ਆਲਸੋ ਬਿਕਮਸ ਨਾਨ ਰੈਜ਼ੀਡੈਂਟ। ਦੂਸਰੇ ਕੌਣ ਹੁੰਦੇ ਆ? ਇੱਕ ਬੰਦਾ ਜਿਹੜਾ ਫੋਰਨ ਤੋਂ ਸਾਡੇ ਕੋਲ, ਇਹ ਤਾਂ ਸੀ ਵੀ ਲੋਕ ਜਿਹੜੇ ਫੋਰਨ ਤੋਂ ਬਾਹਰ ਗਏ ਹੋਏ ਆ। ਇੱਕ ਜਿਹੜੇ ਫੋਰਨ ਤੋਂ ਆਉਂਦੇ ਨੇ, ਲੇਕਿਨ ਉਹ ਆਉਂਦੇ ਹੈਗੇ ਆ ਜਿਹੜੇ ਹੈਗੇ ਆ ਕਿ ਅਦਰਵਾਈਜ਼ ਜਿਹੜੇ ਹੈਗੇ ਆ, ਇਹ ਪਰਸਨ ਹੂ ਹੈਜ਼ ਕਮ ਟੂ ਇੰਡੀਆ in either case otherwise than the following, otherwise than the following ਕੌਣ ਸੇ ਹੋਣਗੇ ਸਾਡੇ? ਉਹਦੇ 'ਚ ਇਹ ਹੋਊਗਾ ਵੀ ਜਿਸ ਤਰ੍ਹਾਂ ਬੰਦਾ ਬਾਹਰ ਗਿਆ ਵੋਕੇਸ਼ਨ ਦੇ ਲਈ, ਦੇ ਲਈ ਗਿਆ ਹੈਗਾ, ਬਾਹਰ ਰਿਜ਼ਾਈਡ ਕਰਦਾ, ਬਾਹਰ ਸਟੇ ਕਰਦਾ ਹੈ, ਹੂੰ, ਉਸ ਬੰਦੇ ਨੂੰ ਜਾਂ ਉਸ ਕੇਸ ਹੋ ਸਕਦਾ ਹੈ ਵੀ ਹੀ ਡਜ਼ਨਟ ਨੋ ਵੈਨ ਟੂ ਕਮ ਬੈਕ ਵਿਦ ਸਰਟਨਟੀ, ਉਹਦੀ ਹੂੰ, ਸਰਟਨਟੀ ਦਾ ਇੰਗਰੀਡੀਐਂਟ ਨਹੀਂ ਹੁੰਦਾ ਵੀ ਉਹਨੇ ਵਾਪਸ ਕਦੋਂ ਆਉਣਾ ਹੈਗਾ। ਜੀ ਇਹ ਜਿਹੜੇ ਲੋਕ ਨੇ ਇਹ ਹੁੰਦੇ ਆ ਵੀ ਜਿਹੜੇ ਨਾਨ ਰੈਜ਼ੀਡੈਂਟ ਬਣ ਜਾਂਦੇ ਹੈਗੇ ਆ, ਤੇ ਅੱਛਾ ਜੀ। 182 ਡੇਜ਼ ਤੋਂ ਉੱਪਰ ਸਾਡੇ ਲਈ ਕੰਪਲਸਰੀ ਹੈਗਾ ਹੈ। ਜੇ 182 ਡੇਜ਼ ਤੋਂ ਉੱਪਰ ਇੰਡੀਆ 'ਚ ਰਵੇ ਤਾਂ ਉਹ ਫੈਮਾ ਦੇ ਐਕਟ ਅਨੁਸਾਰ ਇੰਡੀਅਨ ਰੈਜ਼ੀਡੈਂਟ ਕਹਾਇਆ ਜਾਏਗਾ ਜੀ? ਨਹੀਂ, ਫਿਰ 182 ਡੇਜ਼ ਦੇ ਜੇ ਥੱਲੇ ਰਹਿੰਦਾ ਆ ਤਾਂ ਹੀ ਵਿਲ ਬੀ ਇੰਡੀਅਨ ਰੈਜ਼ੀਡੈਂਟ। ਇਫ ਹੀ ਰਿਮੇਨਸ ਆਊਟ ਆਫ ਇੰਡੀਆ ਫਾਰ ਮੋਰ ਦੈਨ 182 ਡੇਜ਼ ਜੇ ਹੈਗਾ ਆ, ਫਿਰ ਜਿਹੜਾ ਤੁਹਾਡਾ ਹੈਗਾ ਆ ਵੀ ਉਹ ਬਣ ਜਾਂਦਾ ਆ ਨਾਨ ਨਾਨ ਰੈਜ਼ੀਡੈਂਟ। ਰੈਜ਼ੀਡੈਂਟ। ਹਾਂਜੀ, 182 ਦਿਨ ਇੰਡੀਆ ਦੇ ਵਿੱਚ ਰਹਿਣਾ ਜ਼ਰੂਰੀ ਹੈਗਾ ਆ, ਮੋਰ ਦੈਨ 182 ਡੇਜ਼। ਜੇ ਇਹਦੇ ਨਾਲੋਂ ਜੀ, ਘੱਟ ਰਹਿੰਦਾ ਆ ਤੇ ਫਿਰ ਉਹ ਨਾਨ ਰੈਜ਼ੀਡੈਂਟ ਬਣੂਗਾ। ਇਹੀ ਵਜ੍ਹਾ ਹੈ ਕਿ ਜਿਹੜੇ ਤੁਸੀਂ ਜਦੋਂ ਵੀਜ਼ਾ ਵਗੈਰਾ ਲੈਂਦੇ ਹੋ ਤਾਂ ਤੁਹਾਨੂੰ ਉੱਥੇ ਲਿਖਿਆ ਹੁੰਦਾ ਕਿ ਤੁਸੀਂ 6 ਮਹੀਨੇ ਤੋਂ ਉੱਪਰ ਨਹੀਂ ਰਹਿ ਸਕਦੇ। ਹਾਂਜੀ ਹਾਂਜੀ, ਅੱਛਾ, ਸੋ ਉਹਦੀ ਬੈਕਗਰਾਉਂਡ ਜਿਹੜੀ ਹੈ ਇਸ ਯਾਨੀ ਹੁਣ ਐਕਟ ਦੇ ਦੇਖੋ ਨਾ, ਨਾਲ ਜਾ ਕੇ ਮੈਚ ਰੈਜ਼ੀਡੈਂਟ ਕਰਦੀ ਕੌਣ ਹੈ। ਹੁੰਦਾ? ਰੈਜ਼ੀਡੈਂਟ ਕੌਣ ਹੁੰਦਾ ਆ? ਹਾਂਜੀ, ਰੈਜ਼ੀਡੈਂਟ ਕੌਣ ਹੁੰਦਾ? ਹੂ ਰਿਮੇਨਸ ਇਨ ਇੰਡੀਆ, ਸਟੇਜ਼ ਇਨ ਇੰਡੀਆ ਫॉर ਮੋਰ ਦੈਨ 182 ਡੇਜ਼। ਜਿਹੜਾ ਜੀ 182 ਡੇਜ਼ ਨਹੀਂ ਰਹਿੰਦਾ ਉਹ ਤੁਹਾਡਾ ਬਣ ਜਾਂਦਾ ਆ ਨਾਨ ਰੈਜ਼ੀਡੈਂਟ।
ਕਿਉਂਕਿ ਐਕਟ ਨੇ ਫੈਮਾ ਦੇ ਵਿੱਚ ਐਕਟ ਨੇ ਕਾਨੂੰਨ ਨੇ ਨੌਨ ਰੈਜ਼ੀਡੈਂਟ ਨੂੰ ਡਿਫਾਈਨ ਨਹੀਂ ਕੀਤਾ, ਉਹਨਾਂ ਨੇ ਡਿਫਾਈਨ ਕੀਤਾ ਆ ਰੈਜ਼ੀਡੈਂਟ ਨੂੰ। ਸਟੇ ਨੂੰ। ਇਸ ਕਰਕੇ ਰੈਜ਼ੀਡੈਂਟ ਜਿਹੜਾ ਰੈਜ਼ੀਡੈਂਟ ਨੂੰ ਕੁਆਲੀਫਾਈ ਨਹੀਂ ਕਰਦਾ, ਆਟੋਮੈਟਿਕਲੀ ਬਾਈ ਡਿਫਾਲਟ ਹੀ ਬਿਕਮਸ ਨੌਨ ਰੈਜ਼ੀਡੈਂਟ। ਅੱਛਾ, ਇਟ ਡਜ਼ਨਟ ਮੈਟਰ ਕਿ ਉਹ ਬੰਦੇ ਕੋਲ ਇੰਡੀਅਨ ਸਿਟੀਜ਼ਨਸ਼ਿਪ ਹੈਗੀ ਹੈ ਕਿ ਨਹੀਂ ਹੈਗੀ, ਪਰ ਜੇ ਇੰਡੀਆ ਪਹੁੰਚ ਗਿਆ 182 ਦਿਨ ਤੋਂ ਉੱਪਰ ਰਹਿ ਗਿਆ ਤੇ ਐਕਟ ਦੇ ਅਨੁਸਾਰ ਉਹਨੂੰ ਉਦਾਂ ਹੀ ਕੰਸੀਡਰ ਕੀਤਾ ਜਾਏ। ਬਿਲਕੁਲ ਬਿਲਕੁਲ ਬਿਲਕੁਲ। ਇਹ ਇੱਕ ਰੈਵੋਲੂਸ਼ਨ ਹੈ ਜੀ ਬੜੀ ਤਗੜੀ। ਹਾਂਜੀ, ਮੈਂ ਕਿਹਾ ਇੱਕ ਰੈਵੋਲੂਸ਼ਨ ਹੈ ਸਾਡੇ ਵਾਸਤੇ ਜੀ ਇਹ ਗੱਲ ਜਿਹੜੀ ਹੈ। ਜੀ ਜੀ, ਵੈਰੀ ਨਾਈਸ ਜੀ। ਤੇ ਜਿਹੜੇ ਫੈਮਾ ਦੇ ਅੰਡਰ ਜਿਹੜੇ ਬੈਨੀਫਿਟਸ ਮਿਲਦੇ ਆ ਉਹ ਮਤਲਬ ਕਿਹੜੇ ਕਿਹੜੇ ਅਵੇਲ ਕਰ ਸਕਦੇ ਆ? ਜਿਵੇਂ ਮੰਨ ਲਓ ਕਿ ਮੈਂ ਇੱਥੋਂ ਇੰਡੀਆ ਚਲਾ ਗਿਆ, ਹਲੇ ਮੇਰੇ ਕੋਲ ਕੈਨੇਡੀਅਨ ਸਿਟੀਜ਼ਨ ਸਟੇਟਸ ਹੀ ਹੈਗਾ, ਮੈਂ ਉੱਥੇ ਮਕਾਨ ਪਾ ਲਿਆ, ਉੱਥੇ ਰਹਿਣ ਲੱਗ ਗਿਆ ਤੇ 6 ਕੀ ਮੈਂ ਸਾਲਾਂ ਵਧੀਆ ਰਹਿਣ ਲੱਗ ਗਿਆ, ਤਾਂ ਮੇਰਾ ਸਾਰਾ ਸਟੇਟਸ ਚੇਂਜ ਹੋ ਜਾਊਗਾ ਕਿ ਮੈਨੂੰ ਕੋਈ ਰਿਪੋਰਟਿੰਗ ਵਗੈਰਾ ਵੀ ਕਰਨੀ ਪਊਗੀ ਆਟੋਮੈਟਿਕਲੀ ਜਾ ਕੇ ਉੱਥੇ? ਨੈਚੁਰਲੀ ਦੇਖੋ ਨਾ ਜੀ, ਫੈਮਾ ਦੇ ਅੰਡਰ ਜੇ ਤੁਸੀਂ ਪਿਛਲੇ ਸਾਲ 182 ਦਿਨ ਤੋਂ ਵੱਧ ਰਹਿੰਦੇ ਹੋ ਤਾਂ ਤੁਸੀਂ ਇੰਡੀਅਨ ਰੈਜ਼ੀਡੈਂਟ ਹੋ, ਜੇ ਨਹੀਂ ਰਹਿੰਦੇ ਤਾਂ ਫਿਰ ਤੁਸੀਂ ਨੌਨ ਰੈਜ਼ੀਡੈਂਟ ਹੈਗੇ ਹੋ। ਉਹ ਦੇਖੋ ਬੈਨੀਫਿਟ ਜਿਹੜੇ ਮਿਲਣੇ ਆ ਤਦੋਂ ਹੀ ਮਿਲਣਗੇ ਜੇ ਤੁਸੀਂ ਨੌਨ ਰੈਜ਼ੀਡੈਂਟ ਅੰਡਰ ਫੈਮਾ ਕੁਆਲੀਫਾਈ ਕਰਦੇ ਹੈਗੇ, ਅਦਰਵਾਈਜ਼ ਉਹ ਬੈਨੀਫਿਟ ਨਹੀਂ ਮਿਲਣਗੇ। ਹੁਣ ਜਿਹੜੇ ਨੌਨ ਰੈਜ਼ੀਡੈਂਟ ਵੀ ਆ ਉਹ ਦੋ ਤਰ੍ਹਾਂ ਦੇ ਹੋਣਗੇ, ਟੂ ਟਾਈਪਸ, ਨੌਨ ਰੈਜ਼ੀਡੈਂਟਸ ਵਿਦ ਇੰਡੀਅਨ ਸਿਟੀਜ਼ਨਸ਼ਿਪ, ਨੌਨ ਰੈਜ਼ੀਡੈਂਟਸ ਵਿਦ ਫੋਰਨ ਸਿਟੀਜ਼ਨਸ਼ਿਪ। नॉन रेजिडेंट साडे लोग ऐसे भी ने हु होल्ड इंडियन सिटीजनशिप, दूसरे ऐसे भी हैगे ने जिन्हां दे विच इंडिया दी नहीं हैगी, जिस जगह भी वो कंट्री च रहिंदे ने उन्हां दी वो उत्थों दी ले लैंदे ने अपना सिटीजनशिप, वो प्रेफर करदे ने भी उत्थों दी लै लईए जी। हुण मसला ये आउंदा है भी NRIs ਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਵੀ ਸਾਨੂੰ ਕੀ ਬੈਨੀਫਿਟਸ ਜਿਹੜੇ ਹੈਗੇ ਆ ਉਹ ਮਿਲ ਸਕਦੇ ਆ। ਹੁਣ ਇੱਕ ਟਰਮ ਹੈ PIO, ਇੱਕ ਟਰਮ ਹੈਗੀ ਆ, ਇਹ PIO ਮੀਨਸ ਪਰਸਨ ਆਫ ਇੰਡੀਅਨ origin ਜੀ। ਪਰਸਨ ਆਫ ਇੰਡੀਅਨ origin ਦੇ ਵਿੱਚ ਫੈਮਾ ਨੇ ਕੋਈ ਸਾਨੂੰ ਇਹਨੂੰ ਡਿਫਾਈਨ ਨਹੀਂ ਕੀਤਾ, ਫੋਰਨ ਐਕਸਚੇਂਜ ਮੈਨੇਜਮੈਂਟ ਐਕਟ 1999 ਦੇ ਅੰਡਰ ਇਹਨੂੰ ਡਿਫਾਈਨ ਨਹੀਂ ਕੀਤਾ ਗਿਆ। ਰਿਜ਼ਰਵ ਬੈਂਕ ਆਫ ਇੰਡੀਆ ਨੇ ਜਿਹੜਾ ਕਿ ਫੈਮਾ ਦੇ ਮੈਟਰਸ ਨੂੰ ਮੋਨੀਟਰ ਕਰਦਾ ਆ ਔਰ ਇਹਦੇ ਜੋ ਵੀ ਡੇ ਟੂ ਡੇ ਟ੍ਰਾਂਜੈਕਸ਼ਨਸ ਹੁੰਦੇ ਆ ਮੋਨੀਟਰ ਕਰਦਾ, ਗਵਰਨ ਕਰਦਾ ਹੈ, ਉਹਦੀ ਫੰਕਸ਼ਨਿੰਗ ਦੇਖਦਾ ਆ। ਉਹਨਾਂ ਨੇ ਇੱਕ ਫੈਮਾ ਦੀਆਂ ਨੋਟੀਫਿਕੇਸ਼ਨਸ ਦੇ ਅੰਡਰ PIO ਨੂੰ ਡਿਫਾਈਨ ਕੀਤਾ ਹੈ। ਅੱਛਾ, ਰਿਜ਼ਰਵ ਬੈਂਕ ਆਫ ਇੰਡੀਆ ਨੇ ਫੈਮਾ ਦੀ ਨੋਟੀਫਿਕੇਸ਼ਨ ਦੇ ਅੰਡਰ PIO ਨੂੰ ਐਕਸਪਲੇਨ ਕੀਤਾ ਹੈ ਕਿ PIO ਕੌਣ ਹੁੰਦਾ ਹੈ ਜੀ। PIO ਜਿਹੜਾ ਹੈਗਾ ਦੇਖੋ ਉਹ ਹੋਏਗਾ, ਉਹ ਬੰਦਾ ਹੋਏਗਾ ਜਿਹੜਾ ਮੀਨਸ ਸਿਟੀਜ਼ਨ ਆਫ ਐਨੀ ਕੰਟਰੀ ਅਦਰ ਦੈਨ पाकिस्तान का नहीं होना चाहिए और बांग्लादेश का नहीं होना चाहिए। अच्छा, पर्सन ऑफ इंडियन origin who hold citizenship of Pakistan and Bangladesh, ਉਹਦੀਆਂ ਕੀ ਹੈਗੀਆਂ ਕੁਆਲੀਫਿਕੇਸ਼ਨਸ ਕੀ ਹੋਣੀਆਂ ਚਾਹੀਦੀਆਂ, ਐਲੀਜੀਬਿਲਿਟੀ ਕੀ ਬਣਦੀ ਹੈ ਉਹਦੇ ਚ ਇਹ ਹੈ ਵੀ ਉਹਦੇ ਵਿੱਚ ਪ੍ਰੀਵੀਅਸ ਉਹ ਹੈਗਾ ਆ ਵੀ he at any time he may hold Indian passport presently has held Indian passport in previous time, ਉਹਦੇ ਕੋਲ ਇੰਡੀਅਨ ਪਾਸਪੋਰਟ ਹੋਵੇ ਕਿਸੇ ਵੀ ਟਾਈਮ, ਹੁਣ ਹੋਵੇ ਜਾਂ ਪਹਿਲਾਂ ਹੋਵੇ। ਨੰਬਰ 1 ਤਾਂ ਇਹ ਆ, ਉਹ PIO ਹੋਏਗਾ, ਪਰਸਨ ਆਫ ਇੰਡੀਅਨ origin ਜੀ। ਦੂਸਰਾ ਇਹ ਹੋਏਗਾ ਉਸ ਬੰਦੇ ਦੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਇੰਡੀਆ ਦੇ ਸਿਟੀਜ਼ਨ ਹੋਣ ਜੀ। ਨੰਬਰ 3 ਹੈਗਾ ਆ ਕਿ ਉਸ ਪਰਸਨ ਦੀ ਜਿਹੜੀ ਸਪਾਊਸ ਹੋਏਗੀ, ਉਹ ਪਰਸਨ ਦੀ ਜਿਹੜੀ ਸਪਾਊਸ ਹੋਏਗੀ ਹਸਬੈਂਡ ਦੀ, ਜੇ ਮੇਲ ਪਰਸਨ ਆ ਤਾਂ ਉਹਦੀ ਵਾਈਫ ਜੇ PIO ਹੋਏਗੀ ਤਾਂ ਹੋ ਜਾਏ, ਜੇ ਵਾਈਫ ਆ ਤਾਂ ਉਹਦੀ ਹਸਬੈਂਡ ਹੋਏਗਾ ਤਾਂ ਉਹ ਹੋ ਜਾਏਗੀ। ਇਹਦੇ ਸਪਾਊਸ ਹੋ ਗਿਆ। ਹੁਣ ਅੱਗੇ ਮੇਨ ਹਾਂਜੀ ਹੁਣ ਮੇਨ ਮਸਲਾ ਆਉਂਦਾ ਆ ਜੀ ਕਿ ਜਿਹੜੇ PIO ਕਾਰਡ ਹੋਲਡਰਸ ਹੈਗੇ ਆ ਜੀ, ਇਹਨਾਂ ਨੂੰ ਕੀ ਗਵਰਨਮੈਂਟ ਬੈਨੀਫਿਟਸ ਦਿੰਦੀ ਆ, ਕੀ ਇਹਨਾਂ ਲਈ ਆਪਾਂ ਇੰਡੀਆ ਦੇ ਵਿੱਚ ਇਹ ਕੀ ਆ ਕੇ ਕਰ ਸਕਦੇ ਆ ਜੀ। ਇਹਨਾਂ ਲਈ ਸਭ ਤੋਂ ਪਹਿਲਾਂ ਤਾਂ ਵੱਡੀ ਗੱਲ ਇਹ ਹੈਗੀ ਜਿਹੜੇ PIO ਹੈਗੇ ਆ they do not need any visa to enter India। ਉਹਨਾਂ ਨੂੰ ਵੀਜ਼ੇ ਦੀ ਜ਼ਰੂਰਤ ਨਹੀਂ ਹੈਗੀ ਇੰਡੀਆ ਦੇ ਵਿੱਚ ਐਂਟਰ ਕਰਨ ਲਈ। ਔਰ ਇਹਨਾਂ ਨੂੰ ਜੇ ਕੋਈ ਬੱਚੇ ਇਹਨਾਂ ਦੇ ਪੜ੍ਹਨ ਆਉਂਦੇ ਆ ਜਾਂ ਕਿਸੇ ਨੇ ਇੰਪਲੋਇਮੈਂਟ ਲਈ ਆਉਣਾ ਆ
ਜਾਂ ਕਿਸੇ ਨੇ ਮੈਡੀਕਲ ਟ੍ਰੀਟਮੈਂਟ ਲਈ ਆਉਣਾ ਹੈ, ਉਹਨੂੰ ਕੋਈ ਵੀਜ਼ਾ ਨਹੀਂ ਲੈਣਾ ਪਏਗਾ, ਉਹਦੇ ਲਈ ਆਪਣਾ PIO ਜੇ ਹੋਏਗਾ। ਅੱਛਾ ਜੀ। ਅੱਛਾ, ਜਿਹੜਾ ਨਾਨ PIO ਆ ਉਹਨੂੰ ਆਪਣੀ ਵੀਜ਼ੇ ਦੇ ਲਈ ਰਿਕੁਆਇਰਮੈਂਟ ਆਫ ਰਜਿਸਟ੍ਰੇਸ਼ਨ ਹੈਗੀ ਆ, ਉਹਦੇ ਜੇ 180 ਡੇਜ਼ ਤੋਂ ਮੋਰ ਰਹਿੰਦਾ ਆ, ਮੋਰ ਹੀ ਸਟੇਜ਼ ਇਨ ਇੰਡੀਆ ਫॉर ਮੋਰ ਦੈਨ 180 ਡੇਜ਼ ਹੀ ਹੈਜ਼ ਟੂ ਰਜਿਸਟਰ ਵਿਦ ਦਾ ਐਪਰੋਪਰੀਏਟ ਅਥਾਰਟੀ। ਵੀ ਮੈਂ 180 ਦਿਨ ਜਦੋਂ ਪੂਰੇ ਹੋ ਜਾਂਦੇ ਆ, 180 ਦਿਨ ਪੂਰੇ ਹੋਣ ਦੇ 30 ਦਿਨ ਦੇ ਅੰਦਰ ਅੰਦਰ ਉਹਨੂੰ ਜਾ ਕੇ ਰਜਿਸਟਰ ਕਰਵਾਉਣਾ ਪੈਂਦਾ ਜੀ, ਮੈਂ 180 ਦਿਨ ਮੇਰੀ ਸਟੇ ਹੋ ਗਈ ਆ ਤੇ ਮੇਰਾ ਨਾਂ ਤੁਸੀਂ ਨਾਂ ਪਤਾ ਮੇਰਾ ਜਮ੍ਹਾਂ ਕਰ ਲਓ ਆਪਣੇ ਰਿਕਾਰਡ ਦੇ ਵਿੱਚ ਕਰ। ਲੇਕਿਨ ਜੇ ਉਹ PIO ਹੈਗਾ ਆ, ਉਹਨੂੰ ਇਹ ਨਹੀਂ ਕਰਨਾ ਪੈਂਦਾ। ਮੇਰਾ ਇੱਕ ਸਵਾਲ ਹੈ ਇੱਥੇ ਵਤਸ ਸਾਹਿਬ, ਜੀ ਜੀ ਕਿ ਜੇ ਕੋਈ ਬੰਦਾ ਜੀ 180 ਦਿਨ ਉੱਥੇ ਰਹਿ ਗਿਆ ਤੇ ਉਹਨੇ ਨਹੀਂ ਫਾਈਲ ਕੀਤੀ ਆਪਣੀ ਰਿਪੋਰਟ ਕਿ ਜੀ ਮੈਂ 180 ਦਿਨ ਤੋਂ ਜ਼ਿਆਦਾ ਰਹਿ ਗਿਆ, ਜੇ ਉਹ ਵਾਪਸ ਆਉਂਦਾ, ਮੰਨ ਲਓ 185 ਦਿਨ ਰਹਿ ਗਿਆ, 86 ਦਿਨ ਰਹਿ ਗਿਆ, ਜੇ ਉਹ ਵਾਪਸ ਆਉਣਾ ਚਾਹੇ ਆਪਣੇ ਦੇਸ਼ ਦੇ ਵਿੱਚ, ਫਿਰ ਉਹਨੂੰ ਕੋਈ ਇਮੀਗ੍ਰੇਸ਼ਨ ਦੇ ਉੱਤੇ ਕੀ ਪ੍ਰੋਬਲਮ ਆ ਸਕਦੀ ਹੈ? ਨਹੀਂ, ਦੇਖੋ ਪ੍ਰੋਬਲਮ ਤਾਂ ਉਹਦੇ ਲਈ ਫਿਰ ਉਹਨੂੰ ਜਿਹੜਾ ਹੈਗਾ ਆ, ਸਾਡੀ ਇਹਦੇ ਵਿੱਚ ਜਿਹੜੀ ਹੈਗੀ ਆ ਮਿਨਿਸਟਰੀ ਜਿਹੜੀ ਹੈਗੀ ਆ, ਇਹ ਕਰਾਉਣਾ ਪੈਂਦਾ ਹੈ, ਇਹਨਾਂ ਨੂੰ ਰਜਿਸਟ੍ਰੇਸ਼ਨ ਹੁੰਦੀ ਹੈ ਇਹਨਾਂ ਦੇ ਵਿੱਚ, ਇਹ ਫੋਰਨ ਰੀਜਨਲ ਰਜਿਸਟਰਾਰ ਜਿਹੜੇ ਹੈਗੇ ਆ ਉੱਥੇ ਰਜਿਸਟ੍ਰੇਸ਼ਨ ਹੁੰਦੀ ਹੈਗੀ ਆ। ਲੇਕਿਨ ਜੇ ਤੁਸੀਂ ਕਹੋ ਵੀ ਇੰਨਾ ਕੋਈ TDS ਕੰਪਲਿਕੇਟਡ ਜਾਂ ਕੋਈ ਕੰਬਰਸਮ ਨਹੀਂ ਪ੍ਰੋਬਲਮ ਆਏਗੀ, ਲੇਕਿਨ ਇਹਨਾਂ ਨੂੰ ਗਵਰਨਮੈਂਟ ਕੋ ਜਾ ਕੇ ਫਿਰ ਉਹ NOC ਲੈਣੀ ਪਏਗੀ। ਅੱਛਾ, ਮਤਲਬ ਫਲਾਈ ਆਊਟ ਕਰਨ ਤੋਂ ਪਹਿਲਾਂ ਇਹਨਾਂ ਨੂੰ NOC ਲੈਣੀ ਪੈਣੀ। ਜਾਣ ਦੀ ਪ੍ਰੋਬਲਮ ਨਹੀਂ ਆਏਗੀ, ਹਾਂ, ਔਰ NOC ਇਸ ਤਰ੍ਹਾਂ ਨਾ ਜਾਣ ਦੀ ਪ੍ਰੋਬਲਮ ਨਹੀਂ ਆਏਗੀ, ਹੋ ਸਕਦਾ ਵੀ NOC ਦੀ ਵੀ ਨਾ ਆਵੇ, ਲੇਕਿਨ ਉਹ ਐਕਟ ਨੂੰ ਤੁਸੀਂ ਕੰਟਰਾਵੀਨ ਕੀਤਾ ਆ, ਉਹਦੀ ਪੈਨਲਟੀ ਜੋ ਨੋਮੀਨਲ ਹੋਏਗੀ ਉਹ ਗਵਰਨਮੈਂਟ ਤੁਹਾਨੂੰ ਲਗਾ ਸਕਦੀ। ਭਾਵੇਂ ਤੁਸੀਂ ਵਾਪਸ ਵੀ ਆ ਜਾਓ, ਪੈਨਲਟੀ ਤੁਹਾਨੂੰ ਫੇਰ ਵੀ ਪੇ ਕਰਨੀ ਪੈਣੀ। ਉਹ ਪੈਨਲਟੀ ਕੋਈ ਜ਼ਿਆਦਾ ਨਹੀਂ ਹੋਏਗੀ, ਨੋਮੀਨਲ ਹੋਏਗੀ, ਤੇ ਲੇਕਿਨ ਤੁਹਾਨੂੰ ਕਈ ਵਾਰ ਇਹ ਵੀ ਹੁੰਦਾ ਵੀ ਤੁਹਾਨੂੰ ਵਾਰਨਿੰਗ ਦੇ ਕੇ ਕਹਿ ਦਿੰਦੇ ਆ ਵੀ ਤੁਸੀਂ ਅੱਗੇ ਤੋਂ ਜਰਾ ਆਪਣੇ ਆਪ ਨੂੰ ਸਹੀ ਕਰ ਲਓ। ਅੱਛਾ ਅੱਛਾ, ਮੈਂ ਸੋਚਦਾ ਸੀ ਕਿ ਸ਼ਾਇਦ ਉਹਨਾਂ ਨੇ ਜ਼ਿਆਦਾ ਕ੍ਰਾਸ ਕਰਦੇ ਆ ਜੀ, ਵੀ ਜਦੋਂ ਪਾਸਪੋਰਟ ਤੇ ਉਹਨਾਂ ਦੇਖਣਾ ਕਿ ਕਦੋਂ ਇੰਡੀਆ 'ਚ ਐਂਟਰ ਹੋਇਆ ਸੀਗਾ ਤੇ 182 ਦਿਨ ਜਾਂ 85 ਦਿਨ ਹੋ ਗਏ, ਕਿਉਂਕਿ ਉਹਨਾਂ ਨੇ ਕੋਈ ਰਿਕਾਰਡ ਨਹੀਂ ਦੇਖਣਾ ਆਨਲਾਈਨ ਕਿ ਇਹਨੇ ਫਾਈਲ ਕੀਤੀ ਰਜਿਸਟ੍ਰੇਸ਼ਨ ਕਿ ਨਹੀਂ ਕੀਤੀ। ਐਜ਼ ਏ ਲੀਗਲ ਪਰਸਨ, ਜੀ ਜੀ, ਹੁਣ ਐਜ਼ ਏ ਲੀਗਲ ਪਰਸਨ ਤਾਂ ਆਪਾਂ ਇਹ ਕਹਿ ਸਕਦੇ ਹਾਂ, ਜਦੋਂ ਦੇਖੋ ਜਾਏਗਾ ਵਾਪਸ ਫੋਰਨ ਜਾਏਗਾ, ਪਾਸਪੋਰਟ ਉਹਦਾ ਦੇਖਿਆ ਹੋਇਆ ਜਾਏਗਾ, 180 ਡੇਜ਼ ਉਹਦੇ ਜੇ ਕ੍ਰਾਸ ਹੋ ਜਾਂਦੇ ਆ, ਉਹਨੇ ਨਹੀਂ ਇੰਟੀਮੇਟ ਕੀਤਾ, ਤਾਂ ਉਹ ਜਿਹੜੇ ਇਮੀਗ੍ਰੇਸ਼ਨ ਆਫਿਸਰਸ ਐਟ ਦਾ 에ਅਰਪੋਰਟ ਹੈਗੇ ਆ ਉਹਨੂੰ ਪੁੱਛ ਸਕਦੇ ਆ ਵੀ ਤੂੰ ਕਿਉਂ ਨਹੀਂ ਕੀਤਾ, ਉਹਦੇ ਲਈ ਮੁਸ਼ਕਲ ਆ ਸਕਦੀ ਆ। ਲੇਕਿਨ ਇੰਨਾ TDS ਹੋ ਸਕਦਾ ਵੀ ਉਹ ਬੰਦਾ ਜੇ ਜਾਵੇ ਉੱਥੇ ਤਾਂ ਉਹਨੂੰ ਕਹਿਣ ਜੀ ਤੂੰ ਉੱਥੇ ਇੰਟੀਮੇਸ਼ਨ ਦੇ ਕੇ ਆ। ਅੱਛਾ, ਤੇ ਇਸ ਵੈਸੇ ਮੇਰੇ ਦਿਮਾਗ 'ਚ ਸਵਾਲ ਆ ਗਿਆ ਕਿ ਵੀ ਇਦਾਂ ਵੀ ਹੋ ਸਕਦਾ। ਹਾਂਜੀ, ਹਾਂ, ਉਹ ਪ੍ਰੋਬਲਮ ਆ ਸਕਦੀ ਹੈ, ਲੇਕਿਨ ਆਪਾਂ ਇਹ ਪੈਨਲਟੀ ਵਾਲੇ ਪਾਸੇ ਨਾ ਜਾਈਏ। ਪੈਨਲਟੀ ਕੋਈ ਇੰਨੀ ਜਿਹੜੀ ਹੈਗੀ ਆ ਕੋਈ ਬਹੁਤ ਜ਼ਿਆਦਾ ਨਹੀਂ ਹੋਏਗੀ, ਲੇਕਿਨ ਦੇਖੋ ਲਾਅ ਨੂੰ ਜੇ ਕੰਪਲਾਈ ਨਹੀਂ ਕਰਦੇ, 에ਅਰਪੋਰਟ ਦੇ ਉੱਪਰ ਇਨਫੋਰਮੇਸ਼ਨ ਹੋਏਗੀ ਵੀ ਉਹਦੀ ਡੇਟ ਆਫ ਐਂਟਰੀ ਇਨ ਇੰਡੀਆ ਕਦੋਂ ਹੈਗੀ ਆ, ਠੀਕ ਹੈ ਜੀ, ਬਿਲਕੁਲ, ਤੇ ਉਹ ਜਿਹੜਾ ਹੈਗਾ ਆ ਵੀ ਉਹਨਾਂ ਕੋਲ ਵੀ ਇਨਫੋਰਮੇਸ਼ਨ ਪਹੁੰਚ ਜਾਂਦੀ ਆ ਵੀ ਕੀ ਰਜਿਸਟਰ ਕਰਾਇਆ ਹੈ, ਕਿਹਨਾਂ ਨੇ ਨਹੀਂ ਕਰਾਇਆ, ਇਸ ਕਰਕੇ ਮੁਸ਼ਕਲ ਆ ਸਕਦੀ ਆ, ਉਹਨੂੰ ਬਚਿਆ ਜਾਵੇ। ਇਹ ਬੰਦਾ ਨਾ ਸੋਚੇ ਵੀ ਮੈਨੂੰ ਵਾਪਸ ਨਹੀਂ ਜਾਣ ਦੇਣਾ, ਵਾਪਸ ਤਾਂ ਚਲੇ ਜਾਏਗਾ, ਲੇਕਿਨ ਉਹ ਮੁਸ਼ਕਲ ਆਏਗੀ, ਉਹਦਾ ਕੀ ਫਾਇਦਾ ਹੈਗਾ, ਸਾਨੂੰ ਕਰ ਲੈਣੀ ਚਾਹੀਦੀ। ਸਹੀ ਗੱਲ ਹੈ ਜੀ, ਸਹੀ ਗੱਲ ਹੈ। ਹਾਂਜੀ, ਤੁਸੀਂ POI ਬਾਰੇ ਦੱਸਿਆ, ਤੇ ਵੀ PIO ਹੋਲਡਰ ਕਾਰਡ ਜਿਹੜੇ ਹੈ, ਕਾਰਡ ਹੋਲਡਰ ਕੀ ਉਹਨਾਂ ਨੂੰ ਵੀਜ਼ਾ ਨਹੀਂ ਚਾਹੀਦਾ, ਸਟੱਡੀ, ਮੈਡੀਕਲ, ਐਮਪਲੋਇਮੈਂਟ ਵਗੈਰਾ ਵਾਸਤੇ ਜਾ ਰਹੇ ਆ ਤੇ ਦੇ ਡੋਂਟ ਨੀਡ ਐਨੀ ਵੀਜ਼ਾ ਰਿਕੁਆਇਰਮੈਂਟ। ਕਿਸੇ ਕਾਲਜ 'ਚ ਪੜ੍ਹਨਾ ਹੈ, ਕਿਸੇ ਯੂਨੀਵਰਸਿਟੀ 'ਚ ਪੜ੍ਹਨਾ ਹੈ। ਠੀਕ ਹੈ ਜੀ। ਫਿਰ ਇਹ ਅਸੀਂ ਇਹਦੇ 'ਚ ਇਹ ਹੈ ਆਪਣਾ ਹੈ ਜੀ ਕਿ ਕਾਰਡ ਹੋਲਡਰਸ ਜਿਹੜੇ ਹੈਗੇ ਆ ਦੇ ਵਿਲ ਬੀ ਐਗਜ਼ੈਂਪਟ from the registration requirement of registration for stay in India visit if it does not exceed 180 days। ਜਿਹੜੇ ਦੂਸਰੇ ਹੈਗੇ ਆ ਉਹਨਾਂ ਨੂੰ 180 days ਦੇ ਵਿੱਚ ਪਹਿਲਾਂ ਵੀ ਉੱਥੇ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਆ, ਲੇਕਿਨ NRIs ਦੇ ਲਈ 180 days ਹੈ। ਅੱਛਾ ਜੀ।
मेरा ख्याल है आई थिंक कनेक्शन इज डिस्कनेक्टेड। नहीं हैगा जी, आई कैन हियर यू, आई कैन सी यू। अच्छा अच्छा ठीक है जी, ओके ऑलराइट। हाँ जी, हाँ जी हाँ जी। इस अच्छा वक्त ਤੁਸੀਂ दूसरे ਜਿਹੜੇ ਸਪॉटलाइट ਤੇ ਫੋਰਨ ਹੋ ਸਿਟੀਜ਼ਨ ਆਉਂਦੇ ਆ ਜੀ, ਵਤਸ ਸਾਹਿਬ। ਉਹਨਾਂ ਫੋਰਨ ਜੀ ਸਾਡੇ ਆਪਣਾ ਫੋਰਨ ਸਿਟੀਜ਼ਨ ਜੇ ਆਉਂਦੇ ਆ ਨਾ, NRI ਫੋਰਨ ਸਿਟੀਜ਼ਨ ਆਉਂਦਾ ਆ, ਉਹਨੂੰ ਜੀ ਆਉਂਦੇ ਹੋਏ ਕੁਝ ਦਿਨਾਂ ਦੇ ਅੰਦਰ ਅੰਦਰ ਉਹਨੂੰ ਪੁਲਿਸ ਸਟੇਸ਼ਨ ਜਾ ਕੇ ਦੱਸਣਾ ਪੈਂਦਾ ਆ ਵੀ ਮੈਂ ਜਿਹੜਾ ਹੈਗਾ ਵੀ ਆ ਗਿਆ ਹੈਗਾ ਆ। ਲੇਕਿਨ ਜੀ PIO ਦੇ ਲਈ 180 ਡੇਜ਼ ਤੱਕ ਜ਼ਰੂਰਤ ਨਹੀਂ ਹੈਗੀ, 180 ਡੇਜ਼ ਤੋਂ ਬਾਅਦ ਜ਼ਰੂਰਤ ਹੈਗੀ ਆ। ਐਂਡ ਹੀ ਹੈਜ਼ ਟੂ ਰਜਿਸਟਰ ਵਿਦ ਦਾ ਐਪਰੂਵਡ ਅਥਾਰਟੀ ਵਿਦਨ 30 ਡੇਜ਼ ਆਫ ਕੰਪਲੀਸ਼ਨ ਆਫ 180 ਡੇ। ਇਹਦਾ ਜੀ ਮਤਲਬ ਜੀ 180 ਪਲੱਸ 30 210 ਦਿਨਾਂ ਦੇ ਅੰਦਰ ਅੰਦਰ ਉਹਨੂੰ ਦੱਸਣਾ ਚਾਹੀਦਾ ਹੈ। ਠੀਕ ਹੈ ਜੀ, 180 ਡੇਜ਼ ਤੋਂ ਬਾਅਦ 10 ਦਿਨਾਂ ਦੇ ਅੰਦਰ ਅੰਦਰ ਇਨਫੋਰਮ ਕਰ ਦੇ ਕਿ ਮੈਂ ਇੱਥੇ ਇੰਨੇ ਦਿਨ ਤੋਂ ਉੱਪਰ ਰਹਿ ਗਿਆ ਤੇ ਮੈਨੂੰ ਉਹ ਦੇ ਦੇਣ ਜੋ ਵੀ ਰਜਿਸਟ੍ਰੇਸ਼ਨ ਨੰਬਰ ਵਗੈਰਾ ਦੇਣਾ। ਹਾਂਜੀ ਹਾਂਜੀ। ਹੋਰ ਇਹਨਾਂ ਨੂੰ ਜੀ ਜੀ ਉਹ ਫੈਸਿਲਿਟੀਜ਼ ਕੋਈ ਇਕਨੋਮਿਕ ਫੈਸਿਲਿਟੀਜ਼ ਹੈਗੀਆਂ ਆ, ਕੋਈ ਐਜੂਕੇਸ਼ਨਲ ਫੈਸਿਲਿਟੀਜ਼ ਹੈਗੀਆਂ ਆ, ਕੋਈ ਮੈਡੀਕਲ ਫੈਸਿਲਿਟੀਜ਼ ਹੈਗੀਆਂ ਆ, ਇਹਨਾਂ ਨੂੰ ਜੋ NRIs ਨੂੰ ਮਿਲਦੀਆਂ ਆ, ਦੇ ਵਿਲ ਆਲਸੋ ਕੰਟੀਨਿਊ ਟੂ ਅਵੇਲ ਦਾ ਸੇਮ, ਇਹਨਾਂ ਨੂੰ ਵੀ ਉਹ ਮਿਲੇਗੀ। ਇਹਨਾਂ ਦੇ ਵਾਸਤੇ ਵੀ ਅੱਛਾ ਉਹੀ ਰਿਸਟ੍ਰਿਕਸ਼ਨਸ ਲੱਗਦੀਆਂ ਕਿ ਇਹ ਕਿਹੜੀ ਪ੍ਰਾਪਰਟੀ ਖਰੀਦ ਸਕਦੇ ਆ, ਕਿਹੜੀ ਨਹੀਂ ਖਰੀਦ ਸਕਦੇ, ਕਿਹੜੇ ਹਾਂ, ਅਕਾਊਂਟ ਖੋਲ ਸਕਦੇ। ਐਗਰੀਕਲਚਰ ਐਂਡ ਪਲਾਂਟੇਸ਼ਨ, ਮੇਨ ਐਗਰੀਕਲਚਰ ਐਂਡ ਪਲਾਂਟੇਸ਼ਨ। ਉਹੀ ਖਰੀਦ ਸਕਦੇ ਆ। ਅੱਛਾ ਫਿਰ ਹੈਗਾ ਜੀ ਕਿ ਜਿਹੜੀਆਂ ਵੀ ਇਹਨਾਂ ਨੂੰ ਫੈਸਿਲਿਟੀਜ਼ ਮਿਲਦੀਆਂ ਆ NRIs ਨੂੰ, ਕੋਈ ਪ੍ਰਾਪਰਟੀ ਪਰਚੇਜ਼ ਕਰਨ ਦੇ ਲਈ ਜਾਂ ਹੋਰ ਕੋਈ ਇੱਥੇ ਕੰਮ ਕਰਨ ਦੇ ਲਈ, EMPLOYMENT ਕਰਨ ਦੇ ਲਈ, ਆਪਣਾ ਜਿਹੜਾ ਹੈਗਾ ਪ੍ਰਾਪਰਟੀ ਸੇਲ ਕਰਨ ਲਈ, ਉਹ ਕਰ ਸਕਦੇ ਆ ਅਦਰ ਦੈਨ ਐਗਰੀਕਲਚਰ ਪ੍ਰਾਪਰਟੀ ਐਂਡ ਪਲਾਂਟੇਸ਼ਨ, ਉਹਦੇ ਤੋਂ ਬਿਨਾਂ ਇਹ ਕਰ ਸਕਦੇ ਨੇ। ਅੱਛਾ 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 ਅੱਛਾ। ਲੇਕਿਨ ਇਹਨਾਂ ਨੂੰ there is some restrictions and one major restriction is they should remain out of the political sphere। ਪੋਲੀਟੀਕਲ ਦੇ ਵਿੱਚ ਇਹਨਾਂ ਦੀ ਕੋਈ ਭਾਗੀਦਾਰੀ ਨਹੀਂ ਹੋਣੀ ਚਾਹੀਦੀ। ਪੋਲੀਟੀਕਲ ਸਫੀਅਰ ਇਹਨਾਂ ਨੂੰ ਪ੍ਰੋਹਿਬਿਟਡ ਹੈਗਾ, ਇਹਨਾਂ ਨੂੰ ਕੋਈ ਉਹਦੇ ਵਿੱਚ ਪੈਰਿਟੀ ਨਹੀਂ ਹੋਏਗੀ ਅਲਾਉਡ ਟੂ engage in sphere of political purposes ਜਾਂ ਰਾਈਟਸ, ਕੋਈ ਪੋਲੀਟੀਕਲ ਰਾਈਟਸ ਨਹੀਂ ਇਹਨਾਂ ਦੇ ਹੋਣਗੇ। ਅੱਛਾ ਜੀ। ਅੱਛਾ ਇਹਦੇ ਵਿੱਚ ਇਹ ਹੈਗਾ ਜੀ, ਇਹਨਾਂ ਨੂੰ ਫੈਸਿਲਿਟੀਜ਼ ਉਹ ਹੋ ਗਈਆਂ NRIs ਨੂੰ ਜੋ ਮਿਲਦੀਆਂ ਹੈਗੀਆਂ, ਪੈਰਿਟੀ ਹੋਏਗੀ, ਸੇਮ ਫੈਸਿਲਿਟੀਜ਼ ਜੋ ਆਪਾਂ ਪਹਿਲਾਂ ਗੱਲ ਕਰ ਚੁੱਕੇ ਹੈਗੇ ਆ ਵੀ ਐਜੂਕੇਸ਼ਨ ਜੇ ਮੈਡੀਕਲ ਦੇ ਵਿੱਚ ਇਹਨਾਂ ਨੇ ਐਡਮਿਸ਼ਨ ਲੈਣੀ ਆ, ਜੋ ਜਨਰਲ ਕੈਟੇਗਰੀ ਦੇ ਸਟੂਡੈਂਟਸ ਦੀ ਰਾਈਟਸ ਹੈਗੇ ਆ, ਉਹ ਸੇਮ ਰਾਈਟਸ ਇਹਨਾਂ ਦੇ ਹੋਣਗੇ। ਵੈਰੀ ਨਾਈਸ। ਇਹਨਾਂ ਨੂੰ ਕੋਈ SC ਜਾਂ ਹੁਣ ਇੱਕ ਜੇ ਮੰਨ ਲਓ ਵੀ SC ਜਾਂ BC ਦਾ ਬਾਹਰ ਬੰਦਾ ਰਹਿੰਦਾ ਆ, ਨਾਨ ਰੈਜ਼ੀਡੈਂਟ ਆ, ਉਹ ਕਹੇ ਜੀ ਮੈਨੂੰ SC ਕੋਟੇ ਦੇ ਵਿੱਚੋਂ ਜਾਂ ਬੈਕਵਰਡ ਕਲਾਸਿਸ ਕੋਟੇ ਦੇ ਵਿੱਚੋਂ ਮੈਨੂੰ ਐਡਮਿਸ਼ਨ ਮਿਲ ਜਵੇ, ਉਹਦੇ 'ਚ ਉਹਨੂੰ ਐਡਮਿਸ਼ਨ ਨਹੀਂ ਮਿਲੇਗੀ, ਉਹਨੂੰ ਐਡਮਿਸ਼ਨ ਮਿਲੇਗੀ ਜਨਰਲ ਕੋਟੇ 'ਚ ਮਿਲੇਗੀ। ਸਹੀ। ਅੱਛਾ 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 ਅੱਛਾ। he will be outside the ambit scope of quota system, quota category। ਕਿਉਂਕਿ ਇਸ ਤਰ੍ਹਾਂ ਹੈ ਨਾ ਜੀ, ਦੇਖੋ ਇਹਦੇ 'ਚ ਉਹ ਬੈਨੀਫਿਟ ਕੀ ਹੁੰਦਾ, ਮੈਂ ਦੱਸਦਾ ਪ੍ਰੈਕਟੀਕਲੀ ਕੀ ਚੀਜ਼ ਹੈ ਜੋ ਅਸੀਂ ਦੇਖਦੇ ਹਾਂ। ਹੁਣ ਜਨਰਲ ਕੈਟੇਗਰੀ ਦੇ ਵਿੱਚ ਮੰਨ ਲਓ ਵੀ 100 ਦੇ ਵਿੱਚੋਂ ਕਿਸੇ ਦੇ 80 ਨੰਬਰ ਆਏ, ਉਹਨੂੰ ਐਡਮਿਸ਼ਨ ਨਹੀਂ ਮਿਲ ਸਕਦੀ ਜੀ। ਔਰ SC ਜਾਂ ਬੈਕਵਰਡ ਦੇ ਵਿੱਚ ਹੋ ਸਕਦਾ 100 ਚੋਂ ਕਿਸੇ ਦੇ 30 ਆ ਗਏ ਤਾਂ ਉਹਨੂੰ ਐਡਮਿਸ਼ਨ ਮਿਲ ਜਾਏਗੀ। ਉਹ ਕੀਤਾ ਹੈ ਕਨਸਟੀਟਿਊਸ਼ਨ ਲਈ ਵੀ ਇਹਨਾਂ ਨੂੰ ਫਾਈਨੈਂਸ਼ਲੀ ਬੈਕਵਰਡ ਰਹੇ ਆ, ਇਹਨਾਂ ਦੇ ਉਤਥਾਨ ਦੇ ਲਈ, ਡਿਵੈਲਪਮੈਂਟ ਦੇ ਲਈ ਇਹਨਾਂ ਕੀਤਾ ਗਿਆ ਹੈ। ਉਹ ਕੋਈ ਬੁਰੀ ਗੱਲ ਨਹੀਂ ਕੀਤੀ ਗਈ, ਇਹਨਾਂ ਨੂੰ ਵੀ ਬਰਾਬਰ ਦੇ ਲਿਆਉਣ ਦੇ ਲਈ ਜੇ ਕੀਤਾ ਗਿਆ ਹੈ ਤਾਂ ਗਵਰਨਮੈਂਟ ਨੇ ਬਹੁਤ ਅੱਛਾ ਕੀਤਾ ਹੈ। ਹਾਂਜੀ ਵਧੀਆ। ਇਹ ਹੈ ਜੀ। ਬਾਕੀ ਜੋ ਇਹਨਾਂ ਨੂੰ ਕੋਈ LIC ਦੀ ਹਾਊਸਿੰਗ ਸਕੀਮ ਆ ਜਾਂ ਗਵਰਨਮੈਂਟ ਦੀਆਂ ਕੋਈ ਸਕੀਮਸ ਹੈਗੇ ਆ, ਉਹਦੇ ਕੋਈ ਬੈਨੀਫਿਟਸ ਹੈਗੇ ਆ ਤਾਂ ਇਹ ਅਵੇਲ ਕਰ ਸਕਦੇ ਆ। ਅੱਛਾ। ਔਰ ਇਹਨਾਂ ਨੂੰ ਇਹਨਾਂ ਦੇ ਲਈ ਇਮੀਗ੍ਰੇਸ਼ਨ ਜਦੋਂ ਇਮੀਗ੍ਰੇਸ਼ਨ ਕਾਊਂਟਰ ਤੇ ਜਾਣਾ ਹੈ, ਇਮੀਗ੍ਰੇਸ਼ਨ ਵਾਲਿਆਂ ਲਈ ਤੁਸੀਂ 에ਅਰਪੋਰਟ ਤੇ ਕੰਸਰਨਡ ਆਫੀਸਰ ਨੂੰ ਮਿਲਣਾ ਹੈਗਾ ਆ, ਇਹਨਾਂ ਲਈ ਸਪੈਸ਼ਲ ਕਾਊਂਟਰ ਇੱਕ ਮੇਨਟੇਨ ਕੀਤਾ ਹੋਏਗਾ ਇਹਨਾਂ ਲੋਕਾਂ
ਅੱਛਾ ਜਿਹੜੇ ਜੀ। PIO ਹੋਣਗੇ, ਜਿਹੜੇ PIO ਹੋਣਗੇ ਇਹਨਾਂ ਦੀ ਕੈਟੇਗਰੀ ਲਈ the government is maintaining separate counter for immigration purposes for PIOs। ਵੈਰੀ ਨਾਈਸ। ਅੱਛਾ, ਇਹਦੀ ਜੀ ਹੁਣ ਆਪਾਂ PIO ਤੋਂ ਬਣ ਗਿਆ ਜੀ, PIO ਕਾਰਡ ਲੈ ਲਿਆ, 15 ਸਾਲ ਦੀ ਇਹਨਾਂ ਦੀ ਵੈਲਿਡਿਟੀ ਹੁੰਦੀ ਹੈ ਇਹ ਕਾਰਡ। ਅੱਛਾ ਜੀ। ਤੇ ਹੁਣ ਐਗਜ਼ੈਕਟ ਅੱਜ ਦੀ ਮੈਨੂੰ ਫੀਸ ਪਤਾ ਨਹੀਂ ਕੀ ਹੈਗੀ ਹੈ ਇਹਨਾਂ ਦੀ। ਜੀ ਫੀਸ ਜੋ ਮੇਰੇ ਨੌਲੇਜ ਹੈਗੀ ਆ ਉਹ ਹੋ ਸਕਦਾ ਉਹ ਘਟੀ ਹੋਵੇ ਜਾਂ ਵਧੀ ਹੋਵੇ, ਘਟੀ ਹੋਏਗੀ ਜੀ ਵਧੇ ਤਾਂ ਨਹੀਂ ਹੋਏਗੀ। 15,000 ਰੁਪਇਆ ਫੀਸ ਹੁੰਦੀ ਸੀ 18 ਸਾਲ ਤੋਂ ਅਡਲਟ ਬੰਦੇ ਦੇ ਉੱਪਰਲੀ। ਜੇ 18 ਅੱਛਾ ਸਾਲ ਜੀ। ਤੋਂ ਨੀਚੇ ਹੈਗਾ ਆ ਉਹਦੀ 7500 ਸੀ, 7500। ਹੋ ਸਕਦਾ ਦੇਰ ਮੇ ਬੀ 7500। ਸਮ ਚੇਂजेस, ਡਿਕਰੀਜ਼ ਐਂਡ ਇੰਕਰੀਜ਼। ਅੱਛਾ ਜੀ। ਅੱਛਾ, ਇਹ ਹੁਣ ਆਪਾਂ NRI ਲੈ ਲਿਆ ਜੀ। NRI ਦੇ ਵਿੱਚ ਮੇਨ ਕਨਕਲੂਡ ਕਰੀਏ ਵੀ ਦੋ ਤਰ੍ਹਾਂ ਦੇ ਹੁੰਦੇ ਆ, ਇੱਕ NRIs ਵਿਦ ਇੰਡੀਅਨ ਸਿਟੀਜ਼ਨਸ਼ਿਪ, NRIs ਜੀ ਵਿਦ ਫੋਰਨ ਸਿਟੀਜ਼ਨਸ਼ਿਪ। ਜੀ PIOs ਆਪਾਂ ਲੈ ਲਿਆ ਵੀ ਜਿਹੜੇ ਇੰਡੀਅਨ ਓਰੀਜਨ ਦੇ ਹੋਣ, ਵੀ ਜਿਹੜਾ ਆਪ ਕਿਸੇ ਟਾਈਮ ਵੀ ਦੇ ਆਰ ਹੋਲਡਿੰਗ ਐਰ ਵਰ ਹੋਲਡਿੰਗ ਇੰਡੀਅਨ ਪਾਸਪੋਰਟ, ਜਾਂ ਉਹਨਾਂ ਦੇ ਪੇਰੈਂਟਸ ਜਿਹੜੇ ਇੰਡੀਅਨ ਸਿਟੀਜ਼ਨਸ ਹੋਣ, ਗ੍ਰੈਂਡ ਪੇਰੈਂਟਸ ਇੰਡੀਅਨ ਸਿਟੀਜ਼ਨ ਹੋਣ, ਔਰ ਜਾਂ ਉਹਨਾਂ ਦੀ ਜਿਹੜੀ ਸਪਾਈਸ ਹੈਗੀ ਆ ਉਹ PIO ਹਾਂਜੀ ਹੈਗੀ ਆ, ਉਹ ਲੈ ਸਕਦੇ। ਹੁਣ ਥਰਡ ਟਰਮ ਇਜ਼ ਓਵਰ, ਜਿਹਨੂੰ OCI ਕਹਿੰਦੇ ਆ, ਓਵਰਸੀਜ਼ ਸਿਟੀਜ਼ਨਸ਼ਿਪ ਆਫ ਇੰਡੀਆ। ਜੀ ਓਵਰਸੀਜ਼ ਸਿਟੀਜ਼ਨਸ ਆਫ ਇੰਡੀਆ ਜਿਹੜੀ ਹੈਗੀ ਆ, ਇਹ ਦਸੰਬਰ 2005, ਮੇਰਾ ਖਿਆਲ ਸ਼ਾਇਦ 2 ਦਸੰਬਰ ਦਾ ਹੋਏਗਾ ਜਾਂ ਥੋੜਾ ਅੱਗੇ ਪਿੱਛੇ ਹੋਏਗਾ, ਮੋਸਟ ਪ੍ਰੋਬਬਲੀ ਇਟ ਮੇ ਬੀ 2 ਦਸੰਬਰ 2005 ਨੂੰ ਇਹ ਕੀਤਾ ਗਿਆ ਸੀਗਾ। ਜੀ ਇਹ ਸਕੀਮ ਉਦੋਂ ਲਾਂਚ ਕੀਤੀ ਗਈ ਸੀ। ਇਹਦੇ ਲਈ ਇਹ ਹੈਗਾ ਜੀ ਕਿ ਜਿਹੜਾ ਹੈਗਾ ਕਨਸਟੀਟਿਊਸ਼ਨ ਆਫ ਇੰਡੀਆ ਪਰਮਿਟ ਕਰਦਾ ਹੈਗਾ ਆ, ਜੇ ਫੋਰਨ ਸਿਟੀਜ਼ਨ ਵੀ ਕੋਈ ਹੈਗਾ ਆ ਉਹ ਜੀ ਇੰਡੀਅਨ ਸਿਟੀਜ਼ਨਸ਼ਿਪ ਲੈ ਸਕਦਾ ਹੈ। ਅਦਰਵਾਈਜ਼ ਦੈਨ ਸਿਟੀਜ਼ਨਸ ਆਫ ਬੰਗਲਾਦੇਸ਼ ਐਂਡ ਪਾਕਿਸਤਾਨ, ਜੇ ਬੰਗਲਾਦੇਸ਼ ਦਾ ਪਾਕਿਸਤਾਨ ਦਾ ਕਵੇ ਵੀ ਮੈਨੂੰ ਸਿਟੀਜ਼ਨਸ਼ਿਪ ਦੇ ਦਿਓ, ਉਹ ਨਹੀਂ ਮਿਲੇਗੀ। ਇਹ ਕੈਨੇਡੀਅਨ ਦੋ ਬੰਦਾ ਸਾਡਾ ਕੰਟਰੀਆਂ ਹੈਗਾ ਆ ਐਗਜ਼ੈਂਪਟ ਕੋਈ ਨੇ ਕਈ ਇੰਡੀਅਨ ਚੀਜ਼ਾਂ ਤੋਂ। ਓਰੀਜਨ ਦਾ, ਹਾਂਜੀ ਹਾਂਜੀ, ਉਹ ਜੇ ਜਾਂਦਾ ਆ ਉਹਨਾਂ ਨੂੰ ਜੀ ਇਹ ਜੀ ਨਹੀਂ ਮਿਲੇਗੀ। ਤੇ ਇਹਨਾਂ ਲੋਕਾਂ ਨੂੰ ਜਿਹੜੇ ਪਹਿਲੋਂ ਆਪਾਂ ਕਰੀਏ ਜੀ ਕਿ ਇਹਦੇ ਵਿੱਚ ਇਹ ਕੀ ਕੰਮ ਨਹੀਂ ਕਰ ਸਕਦੇ ਇੱਥੇ ਇੰਡੀਆ ਦੇ ਵਿੱਚ, ਇਹਦੇ ਜਾਨੀ ਇਹਨਾਂ ਨੂੰ ਰਿਸਟ੍ਰਿਕਸ਼ਨ ਕੀ ਹੈਗੀ ਹੈ ਜੀ ਇਹਨਾਂ ਲਈ। OCI ਲਈ ਦੇ ਆਰ ਨਾਟ ਇੰਟਾਈਟਲਡ ਟੂ ਵੋਟ ਨਹੀਂ ਕਰ ਸਕਦੇ ਅੱਛਾ ਕਿਸੇ ਇਲੈਕਸ਼ਨ ਦੇ ਵਿੱਚ ਐਜ਼ ਅ ਕੈਂਡੀਡੇਟ ਪਾਰਟਿਸਿਪੇਟ ਨਹੀਂ ਕਰ ਸਕਦੇ। ਹੂੰ ਔਰ ਥਰਡ ਇਹ ਹੈ ਵੀ ਕੋਈ ਇਹ ਕਨਸਟੀਟਿਊਸ਼ਨਲ ਪੋਸਟ ਨਹੀਂ ਲੈ ਸਕਦੇ, ਪ੍ਰਾਈਮ ਮਿਨਿਸਟਰ, ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ, ਸਪੀਕਰ, MLA, MP, ਜੱਜਸ ਆਫ ਡਿਫਰੈਂਟ ਕੋਰਟਸ, ਉਹ ਨਹੀਂ ਲੈ। ਕਨਸਟੀਟਿਊਸ਼ਨਲ ਪੋਸਟ A to Z ਕੋਈ ਵੀ ਨਹੀਂ ਲੈ ਅੱਛਾ ਸਕਦਾ, ਅੱਛਾ ਉਹਦੇ ਲਈ ਇਹ ਡਿਸਕੁਆਲੀਫਾਈਡ ਹੈ। ਉਹ ਹਾਂਜੀ, ਸੀ। ਤੇ ਹੁਣ ਇਹ ਆ ਗਿਆ ਜੀ ਇਹਨਾਂ ਦੇ ਤਿੰਨ ਆ ਗਏ ਆਪਣਾ ਡੀਮੈਰਿਟਸ। ਜੀ ਡੀਮੈਰਿਟਸ ਨਹੀਂ ਅਸੀਂ ਕਹਿ ਸਕਦੇ, ਡੀਮੈਰਿਟ ਦਾ ਇਹਦੇ ਵਿੱਚ ਕੋਈ ਨਹੀਂ ਹੈਗਾ। ਇਹ ਕਹਿ ਸਕਦੇ ਹਾਂ ਕਿ ਦੇ ਆਰ ਰਿਸਟ੍ਰਿਕਟਡ ਟੂ ਡੂ ਥੀਸ ਥਿੰਗਸ, ਇਹ ਰਿਸਟ੍ਰਿਕਟਡ ਨਹੀਂ ਕਰ ਸਕਦੇ। ਹੁਣ ਅੱਛਾ ਇਹਨਾਂ ਜੀ। ਨੂੰ ਦੇਖੋ, ਇਹਦਾ ਉਹ ਜਿਹੜਾ OCI ਓਵਰਸੀਜ਼ ਸਿਟੀਜ਼ਨ ਆਫ ਇੰਡੀਆ ਹੈ, ਜਿਹਦੇ ਪਾਸ ਸਿਟੀਜ਼ਨਸ਼ਿਪ ਇੰਡੀਆ ਦੀ ਹੈਗੀ ਆ। ਔਰ ਜੀ ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਆਪਾਂ ਐਡ ਕਰ ਲਈਏ, ਇਹ ਦੋ ਤਿੰਨ ਜੀ ਪੁਆਇੰਟਸ ਦੇ ਵਿੱਚ ਇੱਕ ਹੋਰ ਐਡ ਹਾਂਜੀ ਕਰ ਲਈਏ ਵੀ ਇੰਡੀਅਨ ਸਿਟੀਜ਼ਨਸ਼ਿਪ ਇੰਡੀਆ ਤੇ ਕਹਿੰਦੀ ਆ ਵੀ ਮੈਂ, ਤੁਸੀਂ ਦੂਸਰੇ ਦੇ ਕੰਟਰੀ ਦੇ ਸਿਟੀਜ਼ਨ ਹੈਗੇ ਹੋ, ਵੀ ਆਰ ਪ੍ਰੀਪੇਅਰਡ ਟੂ ਗਿਵ ਯੂ ਇੰਡੀਅਨ ਸਿਟੀਜ਼ਨਸ਼ਿਪ ਅਦਰ ਦੈਨ ਪਾਕਿਸਤਾਨ ਐਂਡ ਪ੍ਰੋਵਾਈਡਡ ਵੀ ਦੂਸਰੀ ਕੰਟਰੀ ਵੀ ਐਗਰੀ ਕਰਦੀ ਹੋਵੇ ਡੂਅਲ ਸਿਟੀਜ਼ਨਸ਼ਿਪ। ਜੇ ਜੀ ਅਗਲੇ ਦਾ ਬਾਹਰ ਹੈਗਾ ਆ ਉਸ ਕੰਟਰੀ ਦਾ, ਜੇ ਅਸੀਂ ਡੂਅਲ ਸਿਟੀਜ਼ਨਸ਼ਿਪ ਲੈਣ ਨਹੀਂ ਦੇਣੀ, ਫਿਰ ਉਹ ਇੰਡੀਅਨ ਸਿਟੀਜ਼ਨਸ਼ਿਪ ਨੂੰ ਨਹੀਂ ਮਿਲੇਗੀ। ਇਟ ਹੈਜ਼ ਟੂ ਬੀ ਰੈਸੀਪ੍ਰੋਕਲ। ਹਾਂ, ਰੈਸੀਪ੍ਰੋਕਲ ਨਹੀਂ, ਜੇ ਰੈਸੀਪ੍ਰੋਕਲ ਨਹੀਂਗਾ ਤਾਂ ਰੈਸੀਪ੍ਰੋਕਲ ਤਾਂ ਉਹ ਨਹੀਂ ਆਪਾਂ ਮਤਲਬ ਕਹਿ ਸਕਦੇ। ਐਕਸੈਪਟਡ ਨਹੀਂਗਾ। ਉਹ ਯਾਨੀ ਇਹ ਪਰਮਿਟ ਕਰੇ, ਹਾਂ ਇਹ ਪਰਮਿਟ ਕਰੇ ਵੀ ਸਾਡੀ ਜਿੱਦਾਂ ਕੈਨੇਡੀਅਨ ਸਿਟੀਜ਼ਨਸ਼ਿਪ ਲੈ ਹੋਣ ਦੇ ਨਾਲ ਉਹ ਇੰਡੀਆ ਦੇ ਲੈ ਸਕਦਾ, ਇਟਲੀ ਦੇ ਜੀ ਹੋਣ ਦੇ ਨਾਲ ਉਹ ਇੰਡੀਆ ਦੀ ਲੈ ਸਕਦਾ ਹੈ। ਉਹ ਸਿਟੀਜ਼ਨਸ਼ਿਪ ਫੋਰਨ ਕੰਟਰੀ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਜੀ ਸਮਝ ਗਿਆ ਜੀ। ਅੱਛਾ, ਫਿਰ ਇਹਨੂੰ ਦੇਖੋ, ਇਹਦੇ ਬੈਨੀਫਿਟਸ ਹੈਗੇ ਨੇ, ਔਰ ਮੇਰਾ ਖਿਆਲ ਤਾਂ ਵੀ ਕਾਫੀ ਲੋਕਾਂ ਨੇ ਉਹ ਅਵੇਲ ਕੀਤਾ ਆ ਇਸ ਕਾਰਡ ਨੂੰ, ਔਰ ਜਿਨ੍ਹਾਂ ਨੇ ਨਹੀਂ ਕੀਤਾ, ਮੇਰੀ ਰਾਏ ਤਾਂ ਇਹੀ ਹੈਗੀ ਹੈ ਕਿ ਦੇ ਮਸਟ ਗੋ ਫਾਰ ਇਟ। ਇਹਦੇ ਹੁਣ ਬੈਨੀਫਿਟਸ ਆਪਾਂ ਦੇਖਦੇ ਹਾਂ। ਬੈਨੀਫਿਟਸ ਕੀ ਆ ਵੀ ਉਹਦੇ ਲਈ ਮਲਟੀਪਲ
ਐਂਟਰੀਜ਼ ਲਾਈਫ ਟਾਈਮ ਦੇ ਲਈ ਇੰਡੀਆ ਦੇ ਵਿੱਚ ਆਉਣ ਲਈ ਕੋਈ ਇਹਨਾਂ ਨੂੰ ਵੀਜ਼ੇ ਦੀ ਜ਼ਰੂਰਤ ਨਹੀਂ ਹੋਈ। ਬਿਲਕੁਲ ਸਹੀ ਗੱਲ, ਉਦਾਂ ਹੀ ਹੋ ਗਿਆ ਜਿਵੇਂ ਅੱਛਾ, ਕਿਉਂਕਿ ਉਹ ਜਿਹੜਾ PIO ਸੀਗਾ ਉਹ 15 ਸਾਲ ਲਈ ਵੈਲਿਡ ਸੀਗਾ, OCI ਸਾਰੀ ਉਮਰ ਵਾਸਤੇ। ਹਾਂਜੀ ਹਾਂਜੀ, ਨਹੀਂ ਉਹ ਇਹ ਪ੍ਰਜ਼ਿਊਮ ਲਾਅ ਇਹ ਪ੍ਰਜ਼ਿਊਮ ਕਰਦਾ ਆ ਵੀ ਉਹ ਜਿਹੜਾ ਬੰਦਾ ਹੋਏਗਾ ਉਹ ਨੈਚੁਰਲੀ ਜੇ ਕਿ 15 ਸਾਲ ਤੋਂ ਬਾਅਦ ਅੱਗੇ ਕਰੇਗਾ ਤਾਂ ਫਿਰ ਹੀ ਬੈਨੀਫਿਟ ਉਹ ਅੱਗੇ ਟਰੈਵਲ ਕਰੇਗਾ ਨਾ। ਜੇ ਆਪਾਂ ਇਹਦੀ ਯਾਨੀ ਉਹਦੀ ਵਰਡ ਟੂ ਵਰਡ ਦੇਖੀਏ ਤੇ 15 ਸਾਲ ਦੇ ਕੰਪਲੀਟ ਹੋ ਕੇ ਨਹੀਂ ਬਣਨਾ ਚਾਹੁੰਦਾ, ਪਰ ਲਾਅ ਇਹ ਕਹਿੰਦਾ ਵੀ 15 ਸਾਲ ਤੋਂ ਇੰਪਲਾਈਡ ਫਰੋਮ ਦਾ ਵਰਡਿੰਗ ਯਾਨੀ ਕੰਡਕਟ ਤੋਂ ਇਹ ਕਹਿ ਸਕਦੇ ਆ ਵੀ ਉਹ 15 ਸਾਲ ਤੋਂ ਬਾਅਦ ਨੈਚੁਰਲੀ ਬੰਦੇ ਨੂੰ ਜਿਹਨੂੰ ਬੈਨੀਫਿਟ ਮਿਲਦੀ ਹੈ ਉਹ ਰਿਨਿਊ ਕਰਾਏਗਾ, 15 ਸਾਲ ਤੋਂ ਬਾਅਦ ਵੀ ਲਾਈਫ ਲੌਂਗ ਚੱਲਦਾ ਰਹੇਗਾ। ਜੀ ਜੀ ਜੀ, ਉਹ ਬੰਦਾ ਜਿਹੜਾ ਹੈਗਾ ਜੀ ਇਹ ਇੰਡੀਆ ਦੇ ਵਿੱਚ ਆਪਣਾ ਜਿਹੜਾ ਹੈਗਾ ਆ ਕੋਈ ਵੀ ਕਾਰੋਬਾਰ ਸਟਾਰਟ ਕਰ ਸਕਦਾ ਹੈ, ਐਨੀ ਲੈਂਥ ਆਫ ਟਾਈਮ ਇੰਡੀਆ ਦੇ ਵਿੱਚ ਉਹ ਸਟੇ ਕਰ ਸਕਦਾ ਹੈ। ਹੋਰ ਉਹਨੂੰ ਨਾਨ ਰੈਜ਼ੀਡੈਂਟਸ ਦੇ ਲਈ ਹੈਗੀ ਆ ਪੈਰਿਟੀ ਵਿਦ NRI, ਬਰਾਬਰਤਾ ਹੋਏਗੀ, ਇਕੁਐਲਿਟੀ ਹੋਏਗੀ, ਕੋਈ ਇਕਨੋਮਿਕ ਐਕਟੀਵਿਟੀਜ਼ ਦੇ ਲਈ, ਬਿਜ਼ਨਸ ਐਕਟੀਵਿਟੀਜ਼ ਦੇ ਲਈ, ਐਮਪਲਾਇਮੈਂਟ ਐਕਟੀਵਿਟੀਜ਼ ਦੇ ਲਈ, ਔਰ ਐਮਪਲਾਇਮੈਂਟ ਅਸੀਂ ਗਿਣੀ ਲਿਆ ਗਿਆ ਤੇ ਐਕਸੈਪਟ ਉਹੀ ਆ ਗਿਆ ਵੀ ਮੇਨ ਜਿਹੜਾ ਹੈਗਾ ਐਕਸੈਪਟ ਐਕੁਇਜ਼ੀਸ਼ਨ ਆਫ ਪ੍ਰੋਪਰਟੀ called plantation and agriculture, ਉਹ ਕੰਮ ਨਹੀਂ ਇਹ ਕਰ ਸਕਦੇ, ਚਾਹੇ OCI ਆ, ਚਾਹੇ PIO ਆ, ਚਾਹੇ ਨੌਨ ਰੈਜ਼ੀਡੈਂਟ ਆ, ਉਹ ਕੰਮ ਨਹੀਂ ਕਰ ਸਕਦੇ। ਇੱਕ ਵਾਰੀ ਦੁਬਾਰਾ ਰਿਪੀਟ ਕਰਿਓ ਇਹ ਆਪਣਾ ਵਤਸ ਸਾਹਿਬ ਜੀ। ਇਹ ਦੇਖੋ ਨਾ ਜੀ ਕਿ ਇਹ ਬੰਦੇ ਜਿਹੜੇ ਹੈਗੇ ਆ ਇਹ ਇੰਡੀਆ ਦੇ ਵਿੱਚ ਐਗਰੀਕਲਚਰ ਲੈਂਡ ਅਕਵਾਇਰ ਨਹੀਂ ਕਰ ਸਕਦਾ ਔਰ ਪਲਾਂਟੇਸ਼ਨ ਅਕਵਾਇਰ ਨਹੀਂ ਕਰ ਸਕਦਾ। ਉਹ ਤਿੰਨਾਂ ਲਈ ਐਪਲੀਕੇਬਲ ਨੇ, PIO ਲਈ ਵੀ ਐਪਲੀਕੇਬਲ ਆ ਤੇ NRIs ਲਈ ਵੀ ਐਪਲੀਕੇਬਲ। ਠੀਕ ਹੈ, PIO ਹੋ ਗਿਆ, ਅੱਛਾ OCI ਹੋ ਗਿਆ, ਇੱਕ ਆਪਣਾ ਇੱਕ ਤੀਸਰਾ ਵੀ ਹੈਗਾ ਮੇਰਾ ਖਿਆਲ ਕਾਰਡ ਤੁਸੀਂ ਜਿਹੜਾ ਦਿੰਦੇ ਸੀਗੇ ਉਹ ਚਿੱਟ ਆਪਣਾ ਚਿੱਟ ਫੰਡ ਔਰ ਨਿਧੀ ਦਾ ਸੀਗਾ ਜੀ। ਆਲਰੇਡੀ ਗਵਰਨਮੈਂਟ ਨੇ ਜਿਹੜਾ ਹੈਗਾ ਉਹ ਬਿਜ਼ਨਸ ਕਰਨਾ ਇੰਡੀਆ 'ਚ ਈਵਨ ਫॉर ਇੰਡੀਅਨ ਰੈਜ਼ੀਡੈਂਟ ਬੰਦ ਕਰਤਾ, ਇਸ ਕਰਕੇ ਉਹਨੂੰ ਕਹਿੰਦੇ ਨੇ। ਜੀ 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 ਜੀ, ਅੱਛਾ, ਇਹਦੇ ਇਲਾਵਾ ਐਨੀ ਅਦਰ ਬੈਨੀਫਿਟ ਵਿਚ ਮੇ ਬੀ ਗਿਵਨ ਬਾਈ ਦਾ ਮਿਨਿਸਟਰੀ ਆਫ ਓਵਰਸੀਜ਼ ਇੰਡੀਅਨਸ ਜੀ, ਓਵਰਸੀਜ਼ ਸਿਟੀਜ਼ਨਸ਼ਿਪ ਫਰੋਮ ਟਾਈਮ ਟੂ ਟਾਈਮ, ਕੋਈ ਵੀ ਉਹ ਬਾਅਦ ਦੇ ਵਿੱਚ ਜਿਹੜਾ ਦਿੱਤੀ ਦੇ ਸਕਦੇ ਆ ਉਹ ਇਹਦੇ ਵਿੱਚ ਇਨਕਲੂਡ ਹੋ ਜਾਏਗਾ। ਆਈ ਸੀ। ਅੱਛਾ, ਇਹ ਬੰਦਾ ਜਿਹੜਾ ਹੈਗਾ ਜੀ ਜਿਹੜੇ ਸਾਡੇ OCIs ਹੈਗੇ ਆ ਦੇ ਆਰ ਇੰਟਾਈਟਲਡ ਟੂ ਅਪਲਾਈ ਫਾਰ ਇੰਡੀਅਨ ਸਿਟੀਜ਼ਨਸ਼ਿਪ। ਇੰਡੀਅਨ ਸਿਟੀਜ਼ਨਸ਼ਿਪ ਉਹਨਾਂ ਨੇ ਜਿਹੜਾ ਹੈਗਾ ਆ ਉਹ ਰਜਿਸਟਰਡ ਹੋਣ OCI ਦੇ ਲਈ 5 ਸਾਲ ਦੇ ਲਈ ਜੀ, ਔਰ 5 ਸਾਲ ਦੇ ਵਿੱਚ ਐਂਡ ਹੈਜ਼ ਬੀਨ ਇਨ ਇੰਡੀਆ ਫਾਰ 1 year। 5 ਸਾਲ ਇਹਨਾਂ 5 years ਦੇ ਵਿੱਚੋਂ 1 ਸਾਲ ਉਹ ਇੰਡੀਆ 'ਚ ਕੰਟੀਨਿਊਸਲੀ ਰਹਿਣਗੇ, ਜੇ ਰਹਿੰਦੇ ਹੈਗੇ ਆ then they can apply for citizenship of India। ਵੈਰੀ ਨਾਈਸ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਵਤਸ ਸਾਹਿਬ, ਤੁਸੀਂ ਇੰਨੀ ਅਨਮੁੱਲ ਜਾਣਕਾਰੀ ਲੈ ਕੇ ਸਾਡੇ ਇੱਥੇ ਆਏ ਹੋ। ਤੁਸੀਂ ਦੇਖੋ ਟਾਈਮ 6:30 ਤੁਹਾਡੇ 7 ਵਜੇ ਵਾਲਾ ਟਾਈਮ ਹੋ ਗਿਆ ਜੀ ਉੱਥੇ। ਬੜੀ ਬਹੁਤ ਮਿਹਰਬਾਨੀ ਹੈ ਜਨਾਬ, ਅਸੀਂ ਜ਼ਰੂਰ ਲੋਕਾਂ ਨੂੰ ਕਹਾਂਗੇ ਕਿ NRI ਤੇ ਫੈਮਾ ਮਸਲਿਆਂ ਬਾਰੇ ਜੇ ਕੋਈ ਤੁਹਾਡਾ ਸਵਾਲ ਹੈਗਾ ਤਾਂ ਸੁਨੀਲ ਵਤਸ ਜੀ ਨੂੰ ਤੁਸੀਂ ਕਾਲ ਕਰੋ। ਇਹਨਾਂ ਦਾ ਫੋਨ ਨੰਬਰ ਇੰਡੀਆ ਦਾ ਜਿਹੜਾ ਕੋਡ ਹੈਗਾ ਇੰਟਰਨੈਸ਼ਨਲ ਉਹ 91 ਹੈ ਜੀ। ਫੋਨ ਨੰਬਰ ਹੈਗਾ ਜੀ 98 141 32456। ਸੋ ਬੜਾ ਸੌਖਾ ਨੰਬਰ ਹੈ, 32 ਤੱਕ ਯਾਦ ਰੱਖ ਲਓ, 456 ਤੁਹਾਨੂੰ ਵੈਸੇ ਨਹੀਂ ਭੁੱਲਣਾ ਚਾਹੀਦਾ। 32456, ਕਾਸ਼ ਇਹ 23456 ਹੁੰਦਾ, ਜ਼ਿਆਦਾ ਸੌਖਾ ਹੋ ਜਾਣਾ ਸੀ, ਪਰ ਚਲੋ ਪਹਿਲੇ ਨੰਬਰ ਉਲਟੇ ਕਰ ਦਿਓ, 32 ਕਰ ਦਿਓ, ਬਾਕੀ ਸੀਕੁਐਂਸ ਚੱਲਦਾ। ਤੁਹਾਡੇ ਵਿਊਅਰਸ ਆ ਜੀ, ਮੇਰੇ NRIs ਜਿਹੜੇ ਬ੍ਰਦਰ ਸਿਸਟਰਸ ਹੈਗੇ ਆ, ਦੇ ਆਰ ਫ੍ਰੀ ਐਂਡ ਵੈਲਕਮ ਟੂ ਕੰਟੈਕਟ ਮੀ ਐਟ ਐਨੀ ਟਾਈਮ। ਲੇਕਿਨ ਮੈਂ ਸਗੋਂ ਇਹ ਚਾਹਾਂਗਾ ਕਿ ਡਿਊਰਿੰਗ ਦਾ ਪ੍ਰੋਗਰਾਮ ਵੀ ਜੇ ਉਹਨਾਂ ਦੀ ਕਾਲ ਉਹ ਕਰ ਸਕਦੇ ਆਪਾਂ ਕਾਲ ਉਹਨਾਂ ਦੀ ਅਟੈਂਡ ਕਰਾਂਗੇ।
ਜੀ ਬਿਲਕੁਲ। ਅਸੀਂ ਹਮੇਸ਼ਾ ਐਨਕਰੇਜ ਕਰਦੇ ਰਹਿੰਦੇ ਆ ਸਾਰੇ ਲੋਕਾਂ ਨੂੰ। ਤੁਸੀਂ ਵੀ ਹਾਂਜੀ ਇਹ ਜਿਹੜੀ ਵੀਡੀਓ ਹੈ ਆਪਣੇ ਐਂਡ ਦੇ ਉੱਤੇ ਜ਼ਰੂਰ ਸ਼ੇਅਰ ਕਰਿਆ ਕਰੋ। ਤੁਹਾਡੇ ਗਰੁੱਪ 'ਚ ਮੈਂ ਵੀ ਸ਼ੇਅਰ ਕਰ ਦੂੰਗਾ ਲਿੰਕ ਇਹਦਾ, ਤਾਂ ਕਿ ਵੱਧ ਤੋਂ ਵੱਧ ਠੀਕ ਹੈ ਜੀ। ਲੋਕੀ ਤੁਹਾਡੇ ਗਰੁੱਪ ਦੇ ਜਿਹੜੇ ਮੈਂਬਰ ਹੈਗੇ ਆ, ਜੇ ਉਹ YouTube ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਦੇ ਆ ਤੇ ਉਹਨਾਂ ਨੂੰ ਆਟੋਮੈਟਿਕਲੀ ਅਲਰਟ ਪਹੁੰਚ ਜਾਣੀ ਹੈ, ਕਿਉਂਕਿ ਉੱਥੇ ਵੀ ਬੜੀ ਹਾਂ ਦੁਨੀਆ ਠੀਕ, ਜਿਹੜੀ ਤੁਸੀਂ ਇੱਥੇ ਮੇਰੇ ਆਉਣ ਬਾਰੇ ਗਰੁੱਪ ਸੋਚ ਨੂੰ ਸ਼ੇਅਰ ਰਹੀ ਹੈ। ਕਰਨਾ ਜੀ। ਜੀ। ਹਾਂਜੀ ਤੇ ਅਸੀਂ ਹੁਣ ਤੁਹਾਡੇ ਤੋਂ ਆਗਿਆ ਲਵਾਂਗੇ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵਤਸ ਸਾਹਿਬ। ਅਗਲੇ ਸ਼ੁਕਰੀਆ ਥਰਸਡੇ ਜੀ, ਤੁਹਾਡਾ ਇੰਤਜ਼ਾਰ ਰਹੇਗਾ। ਸ਼ੁਕਰੀਆ ਤਾਂ ਤੁਹਾਡਾ ਵੀ ਜੋ ਮੰਗਦਾ ਜੀ। ਬਹੁਤ ਖੁਸ਼ੀ ਹੋਈ ਵੀ ਦੇਖੋ ਸਾਡੀ ਫਰਟਰਨਿਟੀ ਹੈਗੀ ਹੈ, ਜਿਹੜੇ ਲੋਕ ਬਾਹਰ ਰਹਿੰਦੇ ਨੇ ਅਸੀਂ ਉਹਨਾਂ ਦੀ ਸੇਵਾ ਦੇ ਲਈ ਵੀ ਆਰ ਆਲਵੇਜ਼ ਐਟ देयर ਡਿਸਪੋਜ਼ਲ ਐਂਡ ਇਨ ਜੀ। ਸਰਵਿਸ ਉਹਨਾਂ ਦੇ ਹੈਗੇ ਆ। ਜਦੋਂ ਮਰਜ਼ੀ ਉਹ ਮੈਨੂੰ ਕੰਟੈਕਟ ਕਰ ਸਕਦੇ ਆ, ਉਹ ਤੁਹਾਨੂੰ ਵੀ ਕੰਟੈਕਟ ਕਰ ਸਕਦੇ ਆ। ਜੇ ਕੋਈ ਪ੍ਰੋਬਲਮ ਆ ਤੇ ਤੁਹਾਨੂੰ ਦੱਸ ਦੇਣ, ਤੁਸੀਂ ਮੈਨੂੰ ਅੱਗੇ ਸ਼ੇਅਰ ਕਰ ਦਿਓ, ਮੈਂ ਉਹਦਾ ਐਡਵਾਈਸ ਬਣਾ ਕੇ ਇੱਕ ਨੋਟ ਬਣਾ ਕੇ ਤੁਹਾਨੂੰ ਭੇਜ ਦਾਂ। ਠੀਕ ਹੈ ਜੀ। ਹੁਣ ਸਾਨੂੰ ਇੰਨਾ ਪਤਾ ਹੈ ਕਿ ਜੀ ਜੇ ਅਸੀਂ ਹਿੰਦੁਸਤਾਨ 'ਚ ਕਿਸੇ ਲੀਗਲ ਪ੍ਰੋਬਲਮ 'ਚ ਫਸ ਗਏ ਤਾਂ ਸੁਨੀਲ ਜੀ ਨੂੰ ਸਿੱਧਾ ਫੋਨ ਖੜਕਾ ਦੇਣਾ 98 141 ਹਾਂ ਨਹੀਂ ਨਹੀਂ, 32 456 ਤੇ। ਆਲਵੇਜ਼ ਆਲਵੇਜ਼ ਵੈਲਕਮ। ਹਾਂਜੀ कहना जनाब सानू बचा ਓਕੇ लो, ਜੀ, हम ਥੈਂਕ इत्थे ਯੂ फस ਵੈਰੀ गए ਮਚ। आगे। ਓਕੇ बहुत बहुत शुक्रिया जी। ਥੈਂਕ ਯੂ। ਅਸੀਂ ਇੱਕ ਛੋਟੀ ਜਿਹੀ ਬ੍ਰੇਕ ਲੈ ਕੇ ਮੁੜ ਕੇ ਵਾਪਸ ਆਨੇ ਆ। ਅਸੀਂ ਗੱਲ ਕਰਾਂਗੇ ਮੌਰਗੇਜ ਏਰੀਅਰਸ ਜਿਹੜੇ ਵੱਧ ਰਹੇ ਆ ਇੰਡਸਟਰੀ ਦੇ ਵਿੱਚ ਉਹਦੇ ਬਾਰੇ, ਤੇ ਜਿਹੜੀ ਪਿੱਛੇ ਜਿਹੜੇ ਆਪਣੇ ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮੈਕਲਮ ਸਾਹਿਬ ਨੇ ਕੀ ਸਟੇਟਮੈਂਟ ਦਿੱਤੀ ਹੈ, ਮੋਨਿਟਰੀ ਪਾਲਿਸੀ ਉਹਨਾਂ ਨੇ ਕੀਤੀ ਸੀ, ਅਸੀਂ ਉਹਦੇ ਬਾਰੇ ਕੁਝ ਗੱਲ ਕਰਨੀ ਚਾਹਾਂਗੇ। ਇੱਦਾਂ ਹੀ ਜੁੜੇ ਰਹੇ ਸਾਡੇ ਪ੍ਰੋਗਰਾਮ। ਅਸੀਂ ਹੁਣੇ ਮੁੜ ਕੇ ਵਾਪਸ ਆਏ। Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Are you the breadwinner for your family? Have you ever considered if something were to happen to you, what would happen to your wife, to your children, to your parents? If not, this is the time to call Kamaljeet Bhola at 647-772-1481. She is an amazing insurance advisor working with Beyond Care Insurance Solutions in Brampton, Ontario. Find out what best you can do your family while you can. Do not put this thing off till tomorrow. This could be very, very critical for your family's future. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you thinking to sell your home and are concerned about depreciating values? Don't be. You are in safe hands with Paul Chima. Call me at 647-333-2273. I ensure safety of your home with electronic lock boxes. Nobody can enter your house without permission from our brokerage, and we provide full detail if needed at any point in time. Once again, Paul Chima, 647-333-2273.
Better call Paul and get moving. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices. Contact them at 905-361-0773. Monisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. PC24RETV is heard over so many different channels. If you want to promote your business for free, call me at 647-333-2273. You can also send your artwork to contact@paulchima.com. We are here to be partners in your business success. 647-333-2273. PC24RETV ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਅਸੀਂ ਇੱਕ ਵਾਰ ਫੇਰ ਸਾਰੇ ਹਿੰਦੁਸਤਾਨੀਆਂ ਨੂੰ 26 ਜਨਵਰੀ ਦੀ ਲੱਖ ਲੱਖ ਮੁਬਾਰਕਬਾਦ ਦਿੰਦੇ ਆ ਜੀ। ਅੱਜ ਹਿੰਦੁਸਤਾਨ ਦਾ ਗਣਤੰਤਰ ਦਿਵਸ ਆ। To each and everyone who is living anywhere in the world and is an Indian, happy Republic Day to you. 2023. This is 74th Republic Day. This is the day when Indian Constitution was adopted. And we are so proud of those dignitaries who made this happen. We just spoke with our partner from India, Mr. Sunil Vats, Solicitors and Advocates from Jalandhar city. Their phone number to call is 98141-32456. If you need any assistance with any legal matter in India, like even taxation, foreign exchange, Management Act, which is FEMA, and other non-resident Indian related matters, please do not hesitate to give him a call. I'm pretty confident you will get the best experience of working with him. So he is an extremely knowledgeable person. So we wanted to speak a bit about mortgage arrears. Mortgage arrears are on the rise, as was reported by Canadian Mortgage Trends, the data they obtained from different sources. So about 7,400 mortgages out of a total of 5.1 million mortgages, they have mortgage arrears increasing, which is they rose to 0.15% from 0.14%. So these are those individuals who are behind their mortgage payments for a period of more than 3 months. All those people who are behind their mortgage payments for more than 3 months, they are on the rise. The rise, as reported now, is about 0.15%. Even when the pandemic was in full force, this was higher. This was 0.27%, and that peaked at that point in time. And this was in June 2020. That was when it went high at that point, the mortgage arrears, 0.27%. And this rate is highest in Saskatchewan. In Saskatchewan, the rate is about 0.60%, Alberta 0.37%, British Columbia 0.10%, and Ontario 0.10%. So people are looking at the possibility of a recession. The recession could be mild to moderate.
time is going to dictate this. We are noticing that the effect of previous rate hikes is being felt now. The experts or analysts, people who are economists, sorry for that, they have been saying that the full throttle effect of past rate hikes will be felt between 8 to 12 months or sometime even 18 months. So we may be seeing that very soon, and that's what will lead to recession. Bank of Canada increased its policy rate by 25 basis points. That basically people think this is going to be the last in the sequence of the rate hikes. So we need to see where we are going with this. Time is a great thing. If you have anything to say in our program, please feel free to reach out to us. We are here to listen to your stories. We are here to listen to your take on these matters. So to reach out to us, our phone lines are always mentioned. If you look at your top corner on this side, you will see our phones are there: 647 800 647 956 1020. You can call the studio line and we can take your call live. Feel free to give us a shout anytime you want. The program is being broadcast on a YouTube channel, which is PC24RETV, and I would request you to kindly subscribe to our channel so we can provide more personalized experience and cater to a vast audience who are interested in all matters related to real estate, legalities, insurances, and whatnot. We are a non-political company. We will never talk about political issues or get into any controversial topic. So this program is not meant to sensationalize. This is only meant to disseminate rightful information through its rightful partners. If you want to promote your channel, your program, please feel free to reach out to us. So with the interest rates continuing to rise and a high possibility of a recession by the end of the year, initially they were saying the recession will be in the first 6 months, but now the language that I'm reading is by end of the year. Expectations are for more areas to rise, and those could be historical levels. So in the latest report of housing and mortgage by Mortgage Professionals Canada, analyst Ben Rebidu of Edge Reality Analytics noted that the arrears is a lagging indicator that tells us more about how consumers were faring 9 to 12 months ago than it does about the near future. So this is a kind of looking into the future through the glass window. And he also added, it does tell us households are likely going into a potential recession in a better position than during downturn. Origination volumes in November, they decreased. They were low. So that means less number of mortgages were written. So the adjusted growth rate is 0.29% in November, and this data comes from Statistics Canada being presented to you without any warranty or representation as to its accuracy. So Rebidu says that the weakest growth since mid 2019. So the growth of 0.29% in November, as per Rebidu, which is an analyst with Mortgage Professionals Canada, he says this is the lowest since mid 2019. On an annual basis, growth slowed to 7.5% and is expected to decline further before the end of the year. That means less and less mortgages will be originating.
I believe mortgage growth will fall well below the guideline B20 lows of 4% year over year later in 2023 based on new origination trends, which saw 34% year over year declines in November. So in November, from the past November, the mortgage originations were lower by 34%, and the speculation is there will be more decline coming till end of 2023. So variable rate mortgage borrowers, they plan to cut back on spending, and this is for everyone who has a variable mortgage right now. Like me, I also have a variable mortgage, but there are many people whose term is not due for renewal. But there is an option if you are facing trouble paying that high mortgage in variable setup, that you can refinance your property and switch to fixed mortgage at a lower rate. The rates are lower for fixed rate mortgages because they are not dependent on the prime rate. They are dependent on the 5-year government bond yields. So the yield affects the interest rates. Right now, the fixed rates are lower, and many lenders are planning to reduce their fixed rates to keep the market going. Do not forget one thing. These are only speculations. They can be wrong at some point in time. So do not take them word by word. Things may change at any point in time. So the growing cost of food and other necessities are a key concern for Canadians. Coupled with rising interest rates, these increased costs mean consumers are spending a larger share of their budget on necessities. Right? That's why people are not going for mortgage at this time, because the payments are huge. Most consumers anticipate a mild to moderate recession within the next 12 months, that is 2023. So of those who expect to be affected by a recession, more than half believe they will have difficulty paying, and this is very sad, bills or will face other financial impacts, though less than 1/6 expect to lose their jobs. That's what recession is all about. Sad story of economic scene. Some consumers' difficulties obtaining credit are leading them to anticipate weaker house price growth. Still, many believe the housing market will slow only modestly because they see a shortage of for sale houses in their neighborhood. Rising interest rates are actually hampering the businesses too. Businesses also get affected. What happens when you cannot go to restaurant to buy food because you are barely covering for your what you call minimum necessities? So those things are worth taking into consideration, because every data suggests that we have to first feed ourselves, then we'll see what to do with the other stuff. So that becomes kind of luxury. So people are going to spend less on luxuries. So according to Bank of Canada's fourth quarter business outlook survey, which found overall sentiment among Canadian businesses at its lowest level since the pandemic, most businesses that are negatively affected expect their sales growth to weaken and in many cases decline. Signs of softening demand are most pronounced in sectors that are highly sensitive to interest rate changes, such as those tied to housing activity and consumer spending. This is a note from Bank of Canada. The business outlook indicator fell to 0.07%. In it's not percentage, it is just 0.07 in the quarter, down from a revised 1.74
with a 70% of businesses anticipating that the economy will enter into a recession. However, a majority believe it will be a mild recession and are therefore not making major changes to their operation. This is about arrears and all the related data. And so the last increase was the 8th consecutive rate increase by the Bank of Canada and the first of 2023. If market expectations are correct, it could also be its last. So that is again an anticipation. But there are strong indicators that tell that first quarter will end with a total of 50 basis point increase. So BOC, Bank of Canada, it was expected that they will go up by 25 basis point, and they did go there. Is it something to worry about? Yes and no. It depends on your personal financial situation. For some people, this is the best time to invest in real estate, while for many others, they are being forced to sell their houses because of increased mortgage arrears, and those lenders are aggressively following those people to pay. If economic developments evolve broadly in line with bank's outlook, which is Bank of Canada, Governing Council expects to hold the policy rate at its current level while it assesses the impact of the cumulative interest rate increases. So now they're thinking, if everything goes right, stay stable, we may not even change the rate. But this is just a vague statement. There are so many ifs, buts, variables attached to it, and at some point in time, you can expect them to go up by 25 basis point. It's not that I said I won't increase. They will just now wait for some time. They are analyzing real-time data that comes to them. If that is a correct data, I don't know how reliable the data is on which these people base their opinion. So, well, let's see. And I sincerely pray that the rate hike cycle should stop and people should get a breather so that they can buy or maintain their houses. So while the bank reiterated that it is prepared to increase the policy rate further, most observers believe that will be unnecessary in the face of weaker economic conditions moving forward. The lagged impact of the aggressive interest rate increases in 2022 is expected to slow consumer spending and business investments in the year ahead. This is Nathan Zenzen's statement. He is Assistant Chief Economist at RBC Economics. We share their reports. The household debt service ratio will likely hit record levels this year in large part as households renew their mortgage at very high interest rates. So let us see what happens. And as per the Bank of Canada's forecast, bank expects consumer price index inflation to average 3.6% in 2023. Initially, they were expecting it 4.1% in the previous forecast, so it's a good indicator. 2.3% in 2024. That means after that, things will start turning around in a very aggressive way. This is our nature. We are being suppressed from buying houses. Once that pressure goes off, we are getting into the market very strongly. CPI inflation in Canada is still too high, but has declined from its recent peak. The forecast for 2023 has been lowered mainly due to gasoline prices dropping more than expected and global supply chains improving more quickly than anticipated. The GDP forecast by Bank of Canada, it expects annual economic growth of 1% in 2023. Previously it was 0.9% and 1.8% in 2024 from 2%. Do you know what's the recommended or the best growth? I have no idea, but I'm waiting for your comment. It expects growth to stall during the middle of 2023. That means no growth from here onwards.
The bank also confirmed it will be publishing its summary of deliberation on its website on February 8, and that summary will provide more insight into Bank of Canada's decision making process. So that's all for today, guys. Times are tough for many people. If you can hold up, hold up. If you have to sell your property for any reason and want the best price, call me at 647-333-2273. I promise to maintain confidentiality and strive for your best interest. Thank you very much. And before I leave, I send my deepest condolences to the families of those whose family member left this world. May they get peace in their heavenly abode, and you get strength from Almighty to get over this big vacuum in your life. This is what defines us. We are born and we die. Like anything, nothing is permanent. We came here as a tourist, we'll go back as tourists. So maybe another world is waiting for us, another dimension is waiting for us. Who knows where we will be after we stop breathing on this planet. Wish you good luck, guys. Wish you health, happiness, prosperity, and please go to our PC24RETV YouTube channel and do me a favor of liking and subscribing to that. Thank you very much. Bye-bye.